उपदेश देंगे जिहड़ा भी को मुख तो बचन बोलांगे वह एक दो तीन चार बंदियां वास्ते नहीं हुंदा, वह सारियां वास्ते सांझा हुंदा। हाँ ये गल है वा भी कोई विचार चल रही है किसी नाल, को गल शुरू हो गई, उस गल दे विच जदों उपदेश दिता तो जिहदे नाल असीं गल करने आ ये उपदेश उहदे वास्ते ही नहीं हुंदा, उपदेश सारियां वास्ते आ, गल भावें असीं किसी एक ना करदे होईए। प्रथाए साखी महापुरख बोलते, प्रथाए का मतलब ना किसी नाल कोई विचार चल रही है, तो जदों महापुरख बोलणगे महापुरख के बोलण का की तरीका है, ये बाणी महापुरख की निज कर होए वासा, ये महापुरख की बाणी है, गुरु नानक की सब पातशाही उन्होंने महापुरख आख्या गया। महाराज कहिंदे ने बोलांगे एक नाल, विचार जाऊगी सारियां नाल, उपदेश होगा सारिया वास्ते सांझा, प्रथाए साखी महापुरख बोलते सांझी सगल जहान ने। जिवें तुसी शब्द पढ़ते सुनते हो आम, महाराज जब उपदेश करते ने गल एक ना करते ने समझाते सारियां नूं, ते सियाणे सिख जिहड़े ने ना वह भावें किसी सिख की साखी सुनाई जा रही है, भावें किसी की भी कथा सुनाई जा रही है, सियाने सीखण वाले सिख उन्हां विचों भी सीख लैंदे आ भी इह कल्ली उन्हां दी नहीं गल, सानूं भी समझाया गया है। जदों गुरु अमरदास जी महाराज के भतीजे ने गुरु अमरदास जी का बचन मनण तो इनकारी होया भई गया सी पहाड़ां विच उत्थे अपनी पूजा मनता वेख के, तो गोइंदवाल साहब आउण नूं राजी नहीं भी चल इत्थे बैठे सुख लैने, महाराज ने जदों वेख्या भी वह इनकारी हो गया, जो कुछ दित्तियां सी दातां गुरु साहब ने खिंच लिया फिर वापस, वाहिगुरू, फिर खाली होकर दौड़िया। जदों वह आउंदा मुड़ के महाराज उन्हूं दर्शन नहीं दिंदे, बड़े तरले करदा है, बड़ियां अरदासां करदा, तो फिर महाराज नूं इह भी कहिंदा जी मैं तुहाडा पुत्तां वर्गा भतीआं वां, जिथों गल उह शब्द महाराज उचारण करदे आ, महाराज नूं कहिंदा जी मैं तुहाडे पुत्तां वर्गा तुहाडा भतीआं वां, मैं किहड़ा कोई दूरों वां, मैं किहड़ा कोई ओपरा वां, जे गलती हो गई आ तां माफ़ कर दिओ। उत्थे कहा तो सावण मल नूं, पर कहा सारे पंथ नूं, कहा सारे संसार नूं, की कहा महाराज उदण गोइंदवाल साहब बह के आख्या सी, सो सिख सखा बंधप है भाई जे गुर के भाणे विच आवे, मेरा सिख भी उह वा, मेरा पुत भी उह वा, मेरा रिश्तेदार पुत भतीजा उह वा जेड़ा मेरे बचन मनेगा, क्या ते सावण मल नूं वा, पर वो कले सावण मल नूं नहीं, वो उपदेश सारिया वास्ते सांझा है। महाराज कहिंदे ने कोई भी होवे असीं एक नाल गल करांगे उपदेश सारिया नूं, जदों महाराज अपने मन नूं आवाज़ मारदे आ कि मना परमात्मा दा नाम जप, गुरु जेड़ा सारे संसार नूं नाम जपाउण वास्ते आया वो जपे ना जपे उहदा साडा नहीं कोई भी मतलब, क्योंकि वह तो नाम का भंडारा, नाम का समुद्र आ, वह तो सानू जपाउण वास्ते आया है, उन्हें आवाज़ इस करके मारी है भी गुरु कहूगा अपने मन नू, ते समझण वाले सिख जिहड़े ने गल अपने ते लै लैणगे भी ये सानू समझाया गया। जदों गुरु साहब जी आवाज़ मार के कहिंदे आ भई सुन मन मित्र प्यारिया मिल वेला है एहो, सुन मन मित्र प्यारिया
मिल वेला है ए हो सुन मन मित्र प्यारियाई मिला है ए हो सुन मन मित्र प्यारियाई मिल वेला है ए हो मिल हे मन मित्रा एहो मनुखा जन्मिया सतगुर नूं मिलन वास्ते ते किनू किनू जन्म मिलिया ते किहदे किहदे कोल शरीर आ सारिआं कोल शरीर हैगा क्या भावें एक नूं आ पर शरीर ते सारिआं कोल आ। कीर्तन 16 आप जी पढ़दे हो जदों गुरु अर्जन देव जी कहिंदे ने करो बेनंती सुनो मेरे मीता संत टहल की बेला। जदों महाराज कह रहे ने मेरे मित्रो मेरी बेनती आ सुनो हुण वेला की आ वेला है गुरमुखां दी सेवा दा वेला है साध संगत दी सेवा करन दा। साध संगत दी सेवा की आ पहलो संगत विच बैठ के भजन बंदगी करना फिर लंगर विच जाके ते आई होई बैठी होई संगत दी सेवा करनी ये दो काम ने। करो बेनंती सुनो मेरे मीता संत टहल की बेला। हुण महाराज किनू कह रहे ने हुण एक केड़ा बंदा है कोई जिहड़ा आखे मैं गुरु दा दुश्मन आ। सारे तो यो कहते हैं भी मैं गुरु का मित्र हाँ मैं गुरु का सिख हाँ क्या एक सब उपदेश सारे संसार नूं सांझा है। करो बेनंती सुनो मेरे मीता संत टहल की बेला इहा खाड़ चलो हर लाह आगे बसन सोहेला। केड़ा बंदा जिहड़ा कहिंदा भी मैं जन्म लैके आ गया तो मैं इत्थे ही रह जाणा वा मैं अगे नहीं जाणा। सारिआं नूं पता वा भी अगे जाणा वा इस करके ये गुरु का उपदेश सारिआं वास्ते सांझा है। ये किसी एक अद्धे वास्ते नहीं आते सिख पंथ बड़ा वड्डा वा चलो कल सिखा की भी नहीं गल। गुरु अर्जन देव जी तो कहिंदे ने जदों गुरु बोलता है वो खत्री ब्राह्मण सूद वैस उपदेश चौं वरना को सांझा। जे वो गुरु मसीतां विच गया तो मसीतां वालियां नूं भी निजम समझाए। जे मंदरां दे विच गए महाराज तो मंदरां वालियां नूं निजम समझाए। वो कला उन्होंने ज्ञान अपने तक ही नहीं रख छड़िया परमात्मा तक पहुँचने का जिहड़ा सही तरीका सही ढंग आ वह गुरु नानक दे कोल सी। ते वह गुरु नानक साहब क्यों सी उन्होंने कोल क्योंकि वह आप परमात्मा सी। वह दसदे सी भी जे साडे तक किसी ने पहुँचना तो इस ढंग नाल पहुँचो। नमाजा पढ़ते हो जिया के उत्ते कहर करते हो जिया के उत्ते जुल्म कमाते हो। मक्के विच खलो के गरीब नवाज जी ने आख्या नमाजा पढ़न का तरीका यह आ पहला सच हलाल दोए तीजा खैर खुदाए चौथी नीयत रास मन पंजवीं सिफत सुनाए करमी करमा आख के ता मुसलमान सदाए। उन्होंने नमाजा के अर्थ समझा के आए भी इनू कहिंदे जे नमाज जिन्हां जिन्हां ने यह नेक नीति दियां नमाजा पढ़ियां वो सारे खुदा तक पहुँच जाणगे भावें मुसलमान ही क्यों ना होण। इस करके फिर मुसलमान धर्म माड़ा भी नहीं तां करके महाराज उन्होंने उपदेश देण गए। जदों महाराज हिंदू तीर्थां ते जांदे ने उत्थे उन्हां नूं आरती करन दी जाच दस्सदे ने भी गगन मैं थाल रब चंद बने तीर तारका मंडल जनक मोती तूफ मल आन लो पवन चवरो करे सगल बनराय फुलंत ज्योति कैसी आरती होए भव खंडना तेरी आरती अनहता शब्द वाजंत भेरी। जे कोई ओपरा बगाना हुंदा ते कदी भी गुरु साहब जी अपना घर छड के ते मसीतां मंदरां विच ना जांदे। उन्हां नूं सीधे रस्ते पाउण वास्ते गए क्योंकि जिहड़ा उपदेश जिहड़ा ज्ञान लै के देह धार के आप परमेश्वर जी आए वह ज्ञान किसी भांडे विच नहीं सी पा के रखना चाहुंदे। वह सारे संसार नूं ज्ञान दे के ते सीधे रस्ते ते सारिआं नूं पाउणा चाहुंदे सी तां पाया। ते फिर गुरु साहब जी ने दर्द कर दिता भी ऐसे गुर कौ बल बल जाइए आप मुकत मोहित भूले सिख गुरु समझाए उजड़ जाते मार्ग पाए। ये उजड़ रस्ते जाद्या सीधे रस्ते गुरु पाना चाहता वा पर लोग पागे जेडे कह अज की कथा मेरे वास्ते अज का जोड़ा उपदेश है मेरे वास्ते जोड़ा को आखूगा ना अज फलाने कई मैनू कहेंदे बार तो सानू चेता भी नहीं हों तुम फलाने थ गए सी ना कथा कर उथे तो हाँ फलाने बंद की बड़ी डांड लाई अच्छा मरना किसी ने इदा की गल करके ये तो जो मैनूं लोकी कहिंदे मैं तां करके कहन लगा वा जिहड़े इत्थे संगत विच बह गए ने उह ते हो गई संगत ते संगत नूं ते महाराज ने आखिया भी साडे तो भी वड्डा दर्जा संगत। गुरु ने आखिया भी मेरा दर्जा भी
ते संगत का दर्जा 21 मेरे तो एक दर्जा वड्डा। हुण अहीं गुरु का सत्कार ही नहीं अजे तक पूरा कर सके ते जिस संगत का दर्जा गुरु तो भी वड्डा वा ते उहनूं किसे ने ला के गल करके ते जाणा किधर नूं आ फिर मुड़ के ला के गल करन वाला बंदा बहुता चिर कथा नहीं कर सकदा हुंदा उह गुरु साहिब जी दे घरों छेकिया जांदा फिर। हाँ गुरमत की गल जिहड़ी करन वाली आ उह करो उह किसे इक दे वास्ते नहीं हुंदी उह सारिआं दे वास्ते हुंदी। धन गुरु साहब सच्चे पातशाह जी उस पंडित विद्वान नूं समझा रहे ने तुसीं मत जाणो वी सानूं ला ला के गल्लां कीतियां जा रहियां ने असीं ला के गल्लां नहीं करदे असीं उंज इह गल कहिंदे आं वी ब्रह्म विद्दे तिसदा ब्रह्मत रहै एक शब्द ले बुलाए गली बाती ब्राह्मण नहीं बनया जांदा। ब्राह्मण ओह वा जिहड़ा ब्रह्म दे नाल जुड़ गया है और वह जिहड़े ब्रह्म नाल जुड़ गए उन्हां दी कथा गुरु अर्जन देव जी महाराज ने अपनी कलम नाल लिखी। महाराज कहिंदे ने कि नाइयां दे घर पैदा होया सैण जिन्हों लोकी उत्तियां बुत्तियां करन वाला कहिंदे सी गरीब नवाज जी कहिंदे सब ब्राह्मणा तो वड्डा ब्राह्मण बन गया जिहड़ा ब्रह्म दे नाल जुड़ के ते ब्रह्म दा उहनूं दर्शन ही हो गया। सैण नाई बुतकारिया वो घर घर सुनिया हिरदे वस्या पार ब्रह्म भगता मैं गणिया। जदों ये गल तो उस शब्द का रहाओ यह बनता भी ये बिद सुन के जाटड़ो उठ भगती लागा मिले प्रतख गुसाइया धना वडभागा। धने ने जदों आ तरीका सुनिया की तरीका सुनिया सी धने ने धने ने तरीका सुनिया सी के गोबिंद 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 संघ नाम दियो मन लीना आड़ दाम को शीपरो होयो लाखीणा। परमात्मा दे नाम नाल नामदेव जुड़ गया तो उन्हें इना नाम जपया इना नाम जपया अद्धी कौड़ी का बंदा नहीं सी लोकां दीयां नज़रां विच लोकी शीम्बा शीम्बा कहिंदे सी उह शीम्बा मुड़ के लखां दा हो गया भाव के लखां लोक उहदे अगे हथ जोड़ जोड़ के सिर झुकाउण लग पए। उह शीम्बा की बन गया उह शीम्बा फिर ब्राह्मण बन गया। ब्राह्मण का मतलब ब्रह्म नाल जुड़िया होया परमात्मा दे नाल जिहड़ा एकमेक हो गया। वह मुड़ के शीम्बा नहीं रहा। असा कल एक महापुरखां दा जन्मदिन हो के गया रविदास जी का उन्हें पता की आख्या लोगों को उन्होंने आख्या जाति होचा पाती ओछा ओछा जन्म हमारा राजा राम की सेवना की नहीं कह रविदास चमारा। वह केंद्र मैनू चम्यार ते हुण तुसीं तां कहो भी जे मैं परमात्मा की सेवा ना की हुंदी जे मैं नाम ना जपया हुंदा जे मैं उहदी बंदगी ना करदा ते नीवा जम्मिया सां तां नीवा ही रह जांदा पर हुण मैं नीवा नहीं रहा हुण तो मैं उहदे नाल एकमैक हो गया वां। तुसीं मनणा ते मनो नहीं मनणा ते ना मनो। कबीर साहब जी नूं उहनां दे विद्यार्थियों ने आख्या भी तुसीं कहा भी अब तो जाए चढ़े सिंघासन मिले हैं सारंग पानी राम कबीरा एक भए हैं कोय ना सके पछाणी। लोकी कहिंदे नहीं ये जलाया वा इह इत्थों तक नहीं पहुँच सकदा ते फिर कबीर साहब जी ने भी ये गल कह दित्ती सी रविदास जी वांग वह कहिंदे सी कहो कबीर अब जानिया जब जानिया तो मन मानिया ते अगो कहिंदे ने मन माने लोग ना भतीजा मेरा ते मन उहदे नाल एकमेक हो गया। लोकी अजे भी नहीं मनदे ते अगों फिर वह कहिंदे ने मन माने लोग ना भतीजा ना भतीजा तो क्या कीजा मन दिया ते मनन नहीं मनन ते मैनू की करनगे फिर क्योंकि जेड़ा उन्हां दी संगत करेगा वह तो उतों कुछ प्राप्त कर लेगा जेड़ा उन्हां नूं नहीं मनदा। हाँ एक गल है बंदगी वालियां दा कुछ लोग सत्कार करदे आ कुछ नहीं सत्कार करदे जेड़े नहीं करदे उन्हां बारे भी गुरु ग्रंथ साहिब जी ने लिखिया होया महाराज कहिंदे ने वह ईरखा ते करदे आ पर अंदरों विचारे तरले लैंदे आ भी वह किहड़े गुण ने इन्हां दे विच जिन्हां गुणा करके लोग इन्हां दा इन्ना सत्कार करदे किते रब्बा वह गुण सानू भी दे। हाँ वो सानू भी दे कि अहीं भी इन्हां दे बराबर हो सकीए। महाराज बाणी विच लिखदे ओए लोचण उन्हां गुणां नूं अहंकार करन दे मार दे अंदर हंकार नाल भरे होए आ ते हंकारी बंदे दे अंदर कुछ टिकदा नहीं ते बंदगी वाले दे गुणां नूं उदां अंदरों अंदरी तरले लैंदे आ भी साडे विच भी आ जाण। कोई जलाया कहिंदा मर गया कोई नाई कहिंदा मर गया कोई शीम्बा कहिंदा मर गया पर गुरु ग्रंथ साहिब जी महाराज कहिंदे ने वह सारे दे सारे ब्राह्मण सी वह सारे दे सारे ब्रह्म नाल जुड़ गए सी परमात्मा दे नाल एकमेक हो गए सी। कौन जिन्हां ने गुरु के उपदेश नूं कमाया ते कमाउण वाले कौन ने क्योंकि अज सांझे उपदेश की गल चल रही है
ਉਹਨਾਂ ਸਮਿਆਂ ਵਿੱਚ ਕਬੀਰ ਸਾਹਿਬ ਜੀ ਸਭ ਬ੍ਰਾਹਮਣਾਂ ਤੋਂ ਵੱਡੇ ਬ੍ਰਾਹਮਣ ਬਣ ਗਏ, ਜਿਨ੍ਹਾਂ ਸਮਿਆਂ ਦੇ ਵਿੱਚ ਨੀਵੀਂ ਜਾਤ ਵਾਲਿਆਂ ਨੂੰ ਕਿਸੇ ਪਾਠਸ਼ਾਲਾ ਵਿੱਚ ਬਹਿਣ ਦਾ ਹੱਕ ਹੀ ਨਹੀਂ ਸੀ, ਉਹ ਪੜ੍ਹਾਉਂਦੇ ਹੀ ਨਹੀਂ ਸੀ। ਅਤੇ ਮੁੜ ਕੇ ਕਹਿੰਦੇ ਸੀ ਅਸੀਂ ਪੰਡਿਤ ਅਤੇ ਤੁਸੀਂ ਮੂਰਖ, ਮੂਰਖ ਉਹਨੂੰ ਕਹਿੰਦੇ ਸੀ ਜਿਹੜਾ ਪੜ੍ਹਿਆ ਨਾ ਹੋਵੇ। ਜਦੋਂ ਕਿਸੇ ਨੂੰ ਪੜ੍ਹਾਉਣਾ ਹੀ ਨਹੀਂ ਤਾਂ ਉਹ ਪੜ੍ਹ ਕਿੱਦਾਂ ਲਊਗਾ? ਨਾ ਕੋਈ ਵੀ ਨਹੀਂ ਸੀ, ਮੈਂ ਹੁਣ ਇੱਕ ਅੱਧੇ ਦਾ ਨਾਂ ਨਹੀਂ ਲੈਂਦਾ, ਕੋਈ ਵੀ ਨਹੀਂ ਸੀ ਪੜ੍ਹ ਸਕਦਾ ਕਿਉਂਕਿ ਉਹ ਪੜ੍ਹਾਉਂਦੇ ਹੀ ਨਹੀਂ ਸੀ ਕਿਸੇ ਨੂੰ। ਅਤੇ ਪਰ ਉਹਨਾਂ ਦੀ ਫਿਰ ਬੰਦਗੀ ਵੇਖੋ, ਜਿੰਨੇ ਪੜ੍ਹੇ ਲਿਖੇ ਲੋਕ ਸੀ ਉਹ ਇੱਕ ਕਹਿੰਦੇ ਸੀ ਵੀ ਇੱਕ ਪੰਡਿਤ ਅਤੇ ਦੂਜਾ ਮੂਰਖ, ਇੱਕ ਪੰਡਿਤ ਅਤੇ ਦੂਜਾ ਮੂਰਖ। ਅਤੇ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਜਿਹੜੇ ਪੜ੍ਹੇ ਲਿਖੇ ਸੀ ਉਹ ਫਿਰ ਉੱਥੇ ਮੂਰਖ ਬਣ ਗਏ ਅਤੇ ਜਿਹੜੇ ਅਨਪੜ੍ਹ ਸੀ ਉਹ ਉੱਥੇ ਪੰਡਿਤ ਬਣ ਗਏ। ਸਤਿ ਸ਼੍ਰੀ ਅਕਾਲ। ਕਿਉਂਕਿ ਉਹਨਾਂ ਨੇ ਗੁਰੂ ਦਾ ਉਪਦੇਸ਼ ਕਮਾਇਆ, ਉਪਦੇਸ਼ 'ਤੇ ਉਹਨਾਂ ਨੇ ਇੰਝ ਕਮਾ ਲਿਆ ਵੀ ਤੁਰੇ ਤੁਰੇ ਜਾਂਦੇ ਹਾਂ, ਇੱਥੇ ਸਾਰੀ ਸਾਰੀ ਜ਼ਿੰਦਗੀ ਸਾਡੀ ਚੌਂਕੜੇ ਮਾਰ ਕੇ ਲੰਘ ਜਾਂਦੀ ਆ, ਫਿਰ ਵੀ ਅਸੀਂ ਕੋਈ ਗੱਲ ਮੰਨਦੇ ਹਾਂ ਅਤੇ ਕੋਈ ਗੱਲ ਨਹੀਂ ਮੰਨਦੇ। ਜਿੰਨਾ ਕੁ ਸਾਡਾ ਮਨ ਕਹਿੰਦਾ ਉੱਥੇ ਕੁ ਅਸੀਂ ਸਹਿਮਤ ਹੋ ਜਾਂਦੇ, ਜਿੱਥੇ ਸਾਡਾ ਮਨ ਸਹਿਮਤ ਨਹੀਂ ਹੁੰਦਾ ਉੱਥੇ ਅਸੀਂ ਗੁਰੂ ਕੇ ਉਪਦੇਸ਼ ਨੂੰ ਛੱਡ ਜਾਂਦੇ ਹਾਂ। ਉਹ ਬ੍ਰਹਮ ਦਾ ਰੂਪ ਤਾਂ ਹੋ ਗਏ ਸੀ ਵੀ ਉਹਨਾਂ ਨੂੰ ਕਥਾ ਨਹੀਂ ਸੀ ਸੁਣਾਈ ਗਈ ਬਹੁਤੀ, ਉਹਨਾਂ ਨੂੰ ਉਪਦੇਸ਼ ਨਹੀਂ ਸੀ ਬਹੁਤਾ ਸੁਣਾਇਆ ਗਿਆ। ਉਹ ਤਾਂ ਤੁਰੇ ਤੁਰੇ ਜਾਂਦੇ ਵਿਚਾਰੇ ਤਰਲੇ ਮਾਰਦੇ ਸੀ ਵੀ ਹੁਣ ਅੱਜ ਦੇ ਸਮੇਂ ਵਿੱਚ ਤਾਂ ਗੁਰੂ ਧਾਰਨਾ ਹੀ ਔਖਾ ਹੋਇਆ। ਉਹ ਕਬੀਰ ਸਾਹਿਬ ਜੀ ਵਰਗੇ ਸੋਚਦੇ ਸੀ, ਜਦੋਂ ਸਾਨੂੰ ਸੰਗਤ ਵਿੱਚ ਨਹੀਂ ਆਉਣ ਦਿੰਦੇ, ਸਾਨੂੰ ਪੋਥੀ ਫੜ ਕੇ ਪੜ੍ਹਨ ਨਹੀਂ ਦਿੰਦੇ, ਨਾ ਕਥਾ ਸੁਣਨ ਦਿੰਦੇ ਆ ਨਾ ਪੜ੍ਹਨ ਦਿੰਦੇ ਆ, ਅਤੇ ਗੁਰੂ ਧਾਰਨਾ ਹੀ ਔਖਾ ਹੋਇਆ ਵਾ, ਅਤੇ ਕਿੱਦਾਂ ਆਪਣੀ ਜੀਵਨ ਜ਼ਿੰਦਗੀ ਸਫਲ ਕਰੀਏ? ਅਤੇ ਜਿੱਦਾਂ ਗੁਰੂ ਧਾਰਿਆ ਫਿਰ ਤੁਹਾਨੂੰ ਪਤਾ ਹੀ ਆ, ਤੁਰੇ ਤੁਰੇ ਜਾਂਦੇ ਨੂੰ ਠੇਡਾ ਵੱਜਾ, ਤੁਰਿਆ ਤੁਰਿਆ ਜਾਂਦਾ ਗੁਰੂ ਕਹਿ ਗਿਆ ਉੱਠ ਭਾਈ ਰਾਮ ਕੇ ਰਾਮ ਕਹੋ, ਬਸ ਉਹਨਾਂ ਉਹੋ ਹੀ ਗੱਲ ਫੜ ਲਈ, ਇੰਨਾ ਨਾਮ ਜਪਿਆ ਇੰਨਾ ਨਾਮ, ਤੁਰੇ ਤੁਰੇ ਜਾਂਦੇ ਗੁਰੂ ਨੇ ਇਹ ਗੱਲ ਕਹਿਤੀ ਅਤੇ ਉਹਨਾਂ ਨੇ ਪੱਲੇ ਬੰਨ ਲਈ। ਸਾਨੂੰ ਰੋਜ਼ ਗੁਰੂ ਕਈ ਕੁਝ ਸਮਝਾਉਂਦਾ, ਆਪਣੇ ਕੋਲ ਬਿਠਾ ਬਿਠਾ ਕੇ ਪਿਆਰ ਕਰ ਕਰਕੇ ਸਮਝਾਉਂਦਾ, ਅਸੀਂ ਫਿਰ ਮੰਨਣ ਨੂੰ ਤਿਆਰ ਨਹੀਂ। ਉਹ ਬ੍ਰਹਮ ਹੋ ਗਏ, ਅਤੇ ਜਿਨ੍ਹਾਂ ਨੇ ਵੱਡੇ ਵੱਡੇ ਗ੍ਰੰਥ ਸਾਰੇ ਮੂੰਹ ਜ਼ਬਾਨੀ ਯਾਦ ਕਰ ਲਏ ਸੀ, ਜਿਨ੍ਹਾਂ ਦੇ ਬੜੇ ਬੜੇ ਚੋਲੇ ਸੀ, ਜਿਨ੍ਹਾਂ ਦੇ ਬੜੇ ਬੜੇ ਤਿਲਕ ਸੀ, ਜਿਹੜੇ ਨਾ ਆਪਣੀਆਂ ਉੱਥੇ ਜਾਇਦਾਦਾਂ ਬਣਾ ਕੇ ਬੈਠੇ ਸੀ ਵੀ ਤੀਰਥਾਂ ਦੇ ਮਾਲਕ ਅਸੀਂ ਹਾਂ, ਇੱਕ ਸਮਾਂ ਆਇਆ ਜਦੋਂ ਸਾਰਿਆਂ ਨੇ ਇਕੱਠੇ ਹੋ ਕੇ ਅਤੇ ਫਿਰ ਉਹਨਾਂ ਮਹਾਂਪੁਰਖਾਂ ਦੇ ਚਰਨਾਂ 'ਤੇ ਸਿਰ ਰੱਖ ਕੇ ਉਹਨਾਂ ਨੂੰ ਮੱਥਾ ਟੇਕਣਾ ਪਿਆ। ਤਾਂ ਮੱਥਾ ਟੇਕਣਾ ਪਿਆ, ਉਹਨਾਂ ਨੇ ਉਪਦੇਸ਼ ਆਇਆ ਅਤੇ ਉਹਨਾਂ ਇਹ ਨਹੀਂ ਆਖਿਆ ਵੀ ਇਹ ਉਪਦੇਸ਼ ਬ੍ਰਾਹਮਣਾਂ ਵਾਸਤੇ ਆ, ਇਹ ਉਪਦੇਸ਼ ਖੱਤਰੀਆਂ ਵਾਸਤੇ ਆ। ਆਵਾਜ਼ ਆਈ, ਕੀ ਆਵਾਜ਼ ਆਈ? ਜੋ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਉਹਨਾਂ ਦੇ ਕੰਨੀ ਇਹ ਆਵਾਜ਼ ਪਈ ਕਿ ਰਾਮ ਕਹੋ ਚਿੱਤ ਲਾਏ ਭਾਈ ਰੇ, ਰਾਮ ਕਹੋ ਚਿੱਤ ਲਾਏ, ਰਾਮ ਕਹੋ ਚਿੱਤ ਲਾਏ ਭਾਈ ਰੇ, ਰਾਮ ਕਹੋ ਚਿੱਤ ਲਾਏ, ਰਾਮ ਕਹੋ ਚਿੱਤ ਲਾਏ ਭਾਈ ਰੇ, ਰਾਮ ਕਹੋ ਚਿੱਤ ਲਾਏ, ਰਾਮ ਕਹੋ ਚਿੱਤ ਲਾਏ ਭਾਈ ਰੇ, ਰਾਮ ਕਹੋ ਚਿੱਤ ਲਾਏ, ਰਾਮ ਕਹੋ ਚਿੱਤ ਲਾਏ ਭਾਈ ਰੇ, ਰਾਮ ਕਹੋ ਚਿੱਤ ਲਾਏ, ਰਾਮ ਕਹੋ ਚਿੱਤ ਲਾਏ ਭਾਈ ਰੇ, ਰਾਮ ਕਹੋ ਚਿੱਤ ਲਾਏ, ਰਾਮ ਕਹੋ ਚਿੱਤ ਲਾਏ ਭਾਈ ਰੇ, ਰਾਮ ਕਹੋ ਚਿੱਤ ਲਾਏ, ਰਾਮ ਕਹੋ ਚਿੱਤ ਲਾਏ ਭਾਈ ਰੇ, ਰਾਮ ਕਹੋ ਚਿੱਤ ਲਾਏ। ਉਹਨਾਂ ਨੇ ਫਿਰ ਚਿੱਤ ਜੋੜ ਲਿਆ, ਜਦੋਂ ਆਵਾਜ਼ ਆਈ ਵੀ ਉੱਠ ਰਾਮ ਕੇ ਰਾਮ ਕਹੋ, ਅਤੇ ਉਹਨਾਂ ਨੇ ਫਿਰ ਰਾਮ ਰਾਮ ਰਾਮ। ਅਫਸੋਸ, ਜਿਨ੍ਹਾਂ ਨੂੰ ਜਿਹੜੇ ਜਪ ਜਪ ਕੇ ਸ਼ਬਦ ਦਾ ਰੂਪ ਹੋ ਗਏ, ਕਬੀਰ ਸਾਹਿਬ ਜੀ, ਰਵਿਦਾਸ ਜੀ ਮਹਾਰਾਜ, ਭਗਤ ਨਾਮਦੇਵ ਜੀ ਮਹਾਰਾਜ, ਜਿੰਨੇ ਵੀ ਮਹਾਂਪੁਰਖਾਂ ਦੀ ਬਾਣੀ 15 ਦੀ ਦਰਜ ਆ, ਉਹ ਸ਼ਬਦ ਦਾ ਰੂਪ ਹੋ ਗਏ। ਅਤੇ ਪਰ ਉਹਨਾਂ ਦੇ ਅੱਗੋਂ ਜਿਹੜੇ ਪੈਰੋਕਾਰ ਸੀ, ਬੜੇ ਦੁੱਖ ਨਾਲ ਕਹਿਣਾ ਪੈਂਦਾ, ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਮੰਦਰਾਂ ਵਿੱਚ ਵੜਨ ਨਹੀਂ ਦਿੱਤਾ, ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਮੂਰਤੀ ਪੂਜਾ ਦਾ ਹੱਕ ਨਾ ਦਿੱਤਾ, ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਨਾ ਪੜ੍ਹਾਇਆ ਅਤੇ ਨਾ ਕੁਝ ਸੁਣਾਇਆ, ਮੁੜ ਕੇ ਫਿਰ ਉਹਨਾਂ ਦੀਆਂ ਰੋਹ ਰੀਤਾਂ ਨੂੰ ਅਖਤਿਆਰ ਕਰਕੇ, ਅਤੇ ਜਿਹੜੇ ਮਹਾਂਪੁਰਖ ਸਾਰੀ ਜ਼ਿੰਦਗੀ ਮੂਰਤੀ ਦਾ ਖੰਡਨ ਕਰਦੇ ਰਹੇ, ਮੁੜ ਕੇ ਇਹਨਾਂ ਦੇ ਸੇਵਕਾਂ ਨੇ ਉਹਨਾਂ ਦੀਆਂ ਹੀ ਮੂਰਤੀਆਂ ਬਣਾ ਕੇ ਤਾਂ ਉੱਥੇ ਮੱਥੇ ਟੇਕਣ ਲੱਗ। ਕਿਸੇ ਨੇ ਕਬੀਰ ਦੀ ਮੂਰਤੀ ਬਣਾ ਲਈ, ਕਿਸੇ ਨੇ ਰਵਿਦਾਸ ਦੀ ਮੂਰਤੀ ਬਣਾ ਲਈ, ਕਿਸੇ ਨੇ ਨਾਮਦੇਵ ਜੀ ਦੀ ਬਣਾ ਲਈ, ਕਿਸੇ ਨੇ ਕੁਝ ਕਰ ਲਿਆ, ਕਿਸੇ ਨੇ ਕੁਝ ਕਰ ਲਿਆ। ਉਹ ਕਹਿ ਰਿਹਾ ਵੀ ਮੈਨੂੰ ਇਹ ਆਵਾਜ਼ ਆਈ ਸੀ ਕਿ ਉੱਠ ਭਾਈ ਰਾਮ, ਬੋਲੋ ਰਾਮ, ਸਿੱਖ ਸਮਝ ਆਈ।
ਇਦਾਂ ਹੀ ਲਿਖਿਆ ਨਾ ਬਾਣੀ 'ਚ, ਪੈਰੀਂ ਟੁੰਬ ਉਠਾ ਲਿਆ ਬੋਲੋ ਰਾਮ, ਸਿੱਖ ਸਮਝਾਈ ਤੋ ਨਾ ਕਹਿ ਬਸ ਗੱਲ ਬਣ ਗਈ। ਇਹੋ ਗੱਲ ਰਵਿਦਾਸ ਜੀ ਦੇ ਕੰਨੀ ਰਾਮਾਨੰਦ ਜੀ ਆ ਕੇ ਪਾ ਕੇ ਗਏ ਵੀ ਤੇਰੇ ਕੋਲੋਂ ਕੋਈ ਗਲਤੀ ਹੋ ਗਈ ਸੀ, ਫਿਰ ਤੈਨੂੰ ਜਨਮ ਲੈਣਾ ਪਿਆ, ਹੁਣ ਹੁਕਮ ਅੰਦੂਲੀ ਨਾ ਕਰੀ, ਹੁਕਮ ਮੰਨੀ ਅਤੇ ਕੰਨਾਂ ਵਿੱਚ ਕਹਿ ਗਏ ਰਾਮ ਰਾਮ ਅਤੇ ਉਹ ਜੁੜ ਗਏ ਉਸਤੇ। ਇਸੇ ਤਰ੍ਹਾਂ ਨਾਮਦੇਵ ਜੀ ਦੇ ਨਾਲ ਹੋਇਆ, ਜਿਨ੍ਹਾਂ ਜਿਨ੍ਹਾਂ ਨੇ ਉਪਦੇਸ਼ ਨੂੰ ਕਮਾ ਲਿਆ, ਆਪਣੇ ਪੱਲੇ ਬੰਨ ਲਿਆ, ਉਹਨਾਂ ਦੀ ਚੜ੍ਹਦੀ ਕਲਾ ਹੋਈ, ਅਤੇ ਜਿਨ੍ਹਾਂ ਨੇ ਮੁੜ ਕੇ ਉਹਨਾਂ ਦੇ ਨਾਂ 'ਤੇ ਰੋਟੀਆਂ ਖਾਣੀਆਂ ਸੀ, ਮੁੜ ਕੇ ਉਹਨਾਂ ਦੀ ਮੂਰਤੀ ਬਣਾ ਕੇ ਤਾਂ ਉਹਦੇ ਅੱਗੇ ਦੀਵੇ ਰੱਖ ਕੇ ਬਹਿ ਗਏ। ਵਾਹਿਗੁਰੂ। ਰਵਿਦਾਸ ਜੀ ਨੂੰ ਆਖਿਆ ਸੀ ਤੇਰੇ ਘਰ ਇੰਨੇ ਪੈਸੇ ਨਹੀਂ ਹੈਗੇ ਵੀ ਤੂੰ ਘਿਓ ਲਿਆ ਕੇ ਦੀਵਾ ਬਾਲ ਸਕੇ, ਤੂੰ ਆਰਤੀ ਦੀ ਸਮੱਗਰੀ ਨਹੀਂ ਲਿਆ ਸਕਦਾ, ਮੱਥੇ 'ਤੇ ਟਿਕਾਉਣ ਲੱਗ ਪਿਆ ਵਾਂ, ਦੀਵਾ ਕਿੱਦਾਂ ਜਗਾਏਗਾ, ਆਰਤੀ ਕਿੱਦਾਂ ਕਰੇਗਾ। ਉਹਨਾਂ ਕਿਹਾ ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ। ਉਹਨੇ ਕਿਹਾ ਮੈਂ ਤਾਂ ਨਾਮ ਜਪ ਕੇ ਆਰਤੀ ਕਰੂੰਗਾ, ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੇ ਮਾਹੇ ਪਸਾਰੇ, ਮੈਂ ਤੇਰੇ ਨਾਮ ਦਾ ਹੀ ਦੀਵਾ ਬਣਾਊਂਗਾ, ਨਾਮ ਦੀ ਉਹਦੇ ਵਿੱਚ ਰੂੰ ਦੀ ਵੱਟ ਕੇ ਵੱਟੀ ਪਾਊਂਗਾ, ਨਾਮ ਦਾ ਹੀ ਤੇਲ ਪਾਊਂਗਾ, ਕਿਉਂਕਿ ਨਾਮ ਦਾ ਹੀ ਸਾਰਾ ਪਸਾਰਾ ਹੈ, ਬਾਕੀ ਤਾਂ ਗੱਲਾਂ ਸਭ ਝੂਠੀਆਂ, ਜਿਹੜੇ ਤੁਸੀਂ ਦੀਵੇ ਫੁੱਲ ਲਈ ਫਿਰਦੇ ਹੋ ਇਹ ਲਿਆਉਣ ਵਾਸਤੇ ਮੇਰੇ ਕੋਲ ਪੈਸੇ ਹੈ ਨਹੀਂ ਗਏ, ਪਰ ਮੇਰੇ ਕੋਲ ਉਹ ਅਸਲੀ ਧੰਨਵਾਦ ਜੀ ਦੀ ਕਮਾਈ ਕਰਕੇ ਇੱਕ ਦਿਨ ਤੁਹਾਨੂੰ ਦੱਸ ਦਿਆਂਗਾ ਵੀ ਅਸਲੀ ਆਰਤੀ ਹੁੰਦੀ ਕੀ ਹੈ। ਸਤਿ ਸ਼੍ਰੀ ਅਕਾਲ। ਜਿਹੜੀ ਆਰਤੀ ਉਹਨਾਂ ਕੀਤੀ ਉਹ ਜੀ ਆਰਤੀ ਪ੍ਰਵਾਨ ਹੋਈ ਆ ਦਰਗਾਹ ਦੇ ਵਿੱਚ, ਅਤੇ ਉਹ ਜੀ ਆਰਤੀ ਹੋਰ ਨਹੀਂ ਕੋ ਕਰ ਸਕਿਆ। ਅਤੇ ਹਾਂ, ਭਗਤ ਧੰਨਾ ਜੀ ਦੀ ਬਾਣੀ ਆ, ਉਹ ਜਰਾ ਕੁ ਖੁਲਾਸੇ ਸੁਭਾਅ ਕਰਕੇ ਗੱਲ ਉਹੋ ਹੀ ਉਹਨਾਂ ਨੇ ਕੀਤੀ ਆ, ਪਰ ਜਿੱਦਾਂ ਜਟਿਆਂ ਦੇ ਸਾਰੇ ਕੰਮ ਥੋੜ੍ਹੇ ਜਿਹੇ ਵੱਖਰੇ। ਉਹਨਾਂ ਕਿਹਾ ਗੋਪਾਲ ਤੇਰਾ ਆਰਤਾ, ਗੱਲ ਤਾਂ ਉਹੋ ਹੀ ਆ, ਉਹਨਾਂ ਨੇ ਵੀ ਨਾਮ ਹੀ ਜਪਿਆ, ਪਰ ਉਹ ਜਿਹੜਾ ਆਪਣੇ ਜਟਕੇ ਸੁਭਾਅ ਕਰਕੇ ਆਰਤੀ ਤੋਂ ਆਰਤੇ ਤੱਕ ਲੈ ਗਏ ਗੱਲ। ਗੋਪਾਲ ਤੇਰਾ ਆਰਤਾ, ਕਾਹਦਾ ਆਰਤਾ, ਭਈ ਜੋ ਜਨ ਤੁਮਰੀ ਭਗਤ ਕਰਨ ਤੇ, ਜੋ ਜਨ ਤੁਮਰੀ ਭਗਤ ਕਰਨ ਤੇ, ਜਨ ਤੁਮਰੀ ਭਗਤ ਕਰਨ ਤੇ, ਜੋ ਜਨ ਤੁਮਰੀ ਭਗਤ ਕਰਨ ਤੇ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ। ਗੱਲ ਤੇ ਉੱਥੇ ਪਲ ਪਲ ਵਿੱਚ ਬੰਦਗੀ ਦੀ ਗੱਲ ਕੀਤੀ ਆ, ਨਾਮ ਦੀ ਗੱਲ ਕੀਤੀ ਹੋਈ ਆ, ਤਾਂ ਹੀ ਗੁਰੂ ਸਾਹਿਬ ਜੀ ਦਾ ਬਚਨ ਆ ਬਾਰ ਬਾਰ, ਬੰਦੇ ਬੰਦਗੀ ਇਖਤਿਆਰ, ਤੂੰ ਸਿਰਫ ਬੰਦਗੀ ਨੂੰ ਇਖਤਿਆਰ ਕਰ ਲਾ, ਨਾਮ ਵਾਲੇ ਪਾਸੇ ਆ ਜਾ। ਇਹ ਜਿਹੜੀ ਆਵਾਜ਼ ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਘਰੋਂ ਆਉਂਦੀ ਆ, ਦੂਰ ਦੂਰ ਤੱਕ ਆਵਾਜ਼ ਜਾਂਦੀ ਆ, ਇਸ ਗੁਰੂ ਕੀ ਆਵਾਜ਼ ਨੂੰ ਜਿੰਨੇ ਫੜ ਕੇ ਕਮਾਉਣਾ ਸ਼ੁਰੂ ਕਰ ਲਿਆ ਉਹਦੀ ਚੜ੍ਹਦੀ ਕਲਾ ਹੋ ਜਾਣੀ। ਕਿਉਂਕਿ ਅੱਜ ਗੁਰੂ ਅਮਰਦਾਸ ਜੀ ਮਹਾਰਾਜ ਕਹਿ ਰਹੇ ਨੇ ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੈ, ਬੋਲਿਆ ਇੱਥੇ ਜਾ ਰਿਹਾ, ਇਸ ਬੋਲ ਨੂੰ ਜਿੰਨੇ ਜਿੰਨੇ ਪੱਲੇ ਬੰਨ ਲਿਆ ਉਹ ਗੁਰੂ ਕਾ, ਅਤੇ ਜਿਹੜਾ ਗੁਰੂ ਕੇ ਲਾਗੇ ਬਹਿ ਕੇ ਵੀ ਇਸ ਉਪਦੇਸ਼ ਨੂੰ ਪੱਲੇ ਨਾ ਬੰਨੇ ਉਹਨੂੰ ਮਹਾਰਾਜ ਕਹਿੰਦੇ ਨੇ ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ, ਬਿਨ ਸਤਿਗੁਰ ਸੁੱਖ ਕਦੇ ਨਾ ਪਾਵੈ ਭਾਈ। ਸਤਿਗੁਰ ਦਾ ਉਪਦੇਸ਼ ਮੰਨਣ ਤੋਂ ਬਿਨਾਂ ਨਾ ਕਦੀ ਕਿਸੇ ਨੂੰ ਸੁੱਖ ਮਿਲਿਆ ਅਤੇ ਨਾ ਗਾਂਹ ਕਿਸੇ ਨੂੰ ਮਿਲੇਗਾ। ਧੰਨ ਗਰੀਬ ਬਨਵਾਸ ਜੀ ਕਹਿੰਦੇ ਨੇ ਮੈਂ ਤਾਂ ਇੰਨੇ ਕੁ ਨਾਂ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਆਏ ਆ, ਇਹ ਜਿੰਨੇ ਵੀ ਮਹਾਂਪੁਰਖ ਹੋਏ ਆ ਇਹਨਾਂ ਦਾ ਕਿਸੇ ਨਾਲ ਵੀ ਕਿਸੇ ਪੰਡਿਤ ਬ੍ਰਾਹਮਣ ਵਿਦਵਾਨ ਨਾਲ ਸੰਬੰਧ ਨਹੀਂ ਸੀ ਹੈਗਾ, ਇਹ ਕੋਈ ਨਾਈ ਸੀ, ਕੋਈ ਜਲਾਇਆ ਸੀ, ਕੋਈ ਕੁਛ ਸੀ, ਕੋਈ ਜੱਟ ਸੀ, ਕੋਈ ਵੱਖਰੇ ਵੱਖਰੇ ਸੀ, ਪਰ ਇਹ ਸਾਰੇ ਮੁੜ ਕੇ ਅੰਮ੍ਰਿਤ ਦਾ ਦਰਿਆ ਬਣ ਗਏ, ਔਰ ਇਸ ਅੰਮ੍ਰਿਤ ਦੇ ਦਰਿਆ ਦਾ ਜਿਹਨੇ ਜਿਹਨੇ ਸਾਥ ਕੀਤਾ ਉਹ ਵੀ ਆਪਣੇ ਸੌ ਸਾਗਰ ਸਮੁੰਦਰ ਤੱਕ ਪਹੁੰਚ ਗਿਆ। ਪਤਾ ਕਿਉਂ ਲੋਕਾਂ ਸਾਥ ਕੀਤੇ? ਇਹ ਵਗੇ ਸੀ ਅੰਮ੍ਰਿਤ ਦੇ ਦਰਿਆ, ਅਤੇ ਆਹ ਜਿਹੜੇ ਦਰਿਆ ਲੰਘਦੇ ਆ ਨਾ ਪਹਾੜਾਂ ਵਿੱਚੋਂ, ਬਹੁਤੇ ਵੱਡੇ ਨਹੀਂ ਇਹ ਦਰਿਆ ਹੁੰਦੇ ਪਹਾੜਾਂ ਵਿੱਚੋਂ ਜਦੋਂ ਨਿਕਲਦੇ, ਉੱਥੋਂ ਛੋਟੇ ਛੋਟੇ ਨਿਕਲਦੇ, ਪਰ ਉਹ ਜਿਹੜੇ ਛੋਟੇ ਨਿਕਲਦੇ ਉਹਨਾਂ ਦਾ ਵੇਗ ਬੜਾ ਹੁੰਦਾ, ਤੇਜ਼ ਤੇਜ਼ੀ ਬੜੀ, ਬਲ ਬੜਾ ਹੁੰਦਾ, ਅਤੇ ਪਹਾੜਾਂ ਵਿੱਚੋਂ ਨਿੱਕੇ ਨਿੱਕੇ ਝਰਨੇ ਹੋਰ ਵੀ ਨਿਕਲਦੇ ਆ, ਉਹਨਾਂ ਦੇ ਵਿੱਚ ਇੰਨਾ ਬਲ ਨਹੀਂ ਹੁੰਦਾ ਵੀ ਉਹ ਝਰਨਾ ਆਪ ਇਕੱਲਾ ਹੀ ਤੁਰੇ ਅਤੇ ਸਮੁੰਦਰ ਤੱਕ ਪਹੁੰਚ ਜਾਵੇ, ਹਜ਼ਾਰਾਂ ਕਿਲੋਮੀਟਰ ਦਾ ਪੈਂਡਾ ਤੈਅ ਕਰਕੇ। ਉਹਨਾਂ ਝਰਨਿਆਂ ਨੂੰ ਪੱਥਰ ਵੀ ਰੋਕਦੇ ਆ,
ਤੇ ਜੇ ਕਿਤੇ ਪੱਥਰਾਂ ਦੇ ਵਿੱਚੋਂ ਅੱਗੇ ਆ ਵੀ ਜਾਣ ਤੇ ਉਹਨਾਂ ਨੂੰ ਡਰ ਵਾ ਜਦੋਂ ਮਾਰੂਥਲ ਦੀ ਰੇਤ ਦੇ ਵਿੱਚੋਂ ਦੀ ਲੰਘਾਂਗੇ ਤੇ ਰੇਤ ਨੇ ਸਾਨੂੰ ਪੈਰ ਵੀ ਨਹੀਂ ਤੁਰਨ ਦੇਣਾ ਕਿਉਂਕਿ ਸਾਡਾ ਵੇਗ ਥੋੜਾ ਵਾ ਸਾਡਾ ਵਹਿਣ ਤਾਕਤ ਵਾਲਾ ਨਹੀਂ ਹੈਗਾ ਤੇ ਫਿਰ ਕੀ ਕਰੀਏ ਉਹਨਾਂ ਨੇ ਆਖਿਆ ਜਿਹੜੇ ਤਾਕਤ ਵਾਲੇ ਵਹਿਣ ਨੇ ਨਾ ਉਹਨਾਂ ਦੇ ਵਿੱਚ ਜਾ ਕੇ ਰਲ ਜਾਂਦੇ ਹਾਂ ਜਦੋਂ ਉਹ ਤੁਰੇ ਜਾਂਦੇ ਨੇ ਤਾਂ ਉਹਨਾਂ ਦੇ ਨਾਲ ਨਾਲ ਅਸੀਂ ਵੀ ਤੁਰੇ ਜਾਵਾਂਗੇ ਉਹ ਜਿਹੜੇ ਛੋਟੇ ਛੋਟੇ ਝਰਨੇ ਸੀ ਉਹਨਾਂ ਨੇ ਫਿਰ ਦਰਿਆਵਾਂ ਦਾ ਸੰਗ ਕੀਤਾ ਆਹ ਜਿਹੜੇ ਜਿਹੜੇ ਚੌੜੇ ਦਰਿਆ ਇੱਥੇ ਵਗਦੇ ਏਡੇ ਏਡੇ ਚੌੜੇ ਪਹਾੜਾਂ 'ਚ ਨਹੀਂ ਵਗਦੇ ਉੱਥੇ ਛੋਟੇ ਸੀ ਨਿੱਕੇ ਨਿੱਕੇ ਨਾਲੇ ਨਿੱਕੇ ਨਿੱਕੇ ਚਸ਼ਮੇ ਪਹੁੰਚਣਾ ਚਾਹੁੰਦੇ ਸੀ ਪਰ ਪਹੁੰਚ ਨਹੀਂ ਸੀ ਸਕਦੇ ਉਹਨਾਂ ਨੇ ਵੱਡਿਆਂ ਦਰਿਆਵਾਂ ਦਾ ਸੰਗ ਕੀਤਾ ਅਤੇ ਉਹਨਾਂ ਨਾਲ ਕਰਕੇ ਅਤੇ ਉਹ ਵੀ ਜਾ ਕੇ ਸਮੁੰਦਰ ਵਿੱਚ ਰਲ ਗਏ ਮਹਾਰਾਜ ਸਾਨੂੰ ਹੁਣ ਸਾਰਿਆਂ ਨੂੰ ਸਮਝਾ ਕੇ ਕਹਿੰਦੇ ਆ ਵੀ ਚੌਥੇ ਪੈਰ ਸਭਾ ਕੇ ਸੁਰਤਿਆਂ ਉਪਜਾ ਚਾਓ ਤਿੰਨਾਂ ਦਰਿਆਵਾਂ ਸਿਉਂ ਦੋਸਤੀ ਮਨ ਮੁੱਖ ਸੱਚਾ ਨਾਉ ਤੁਸੀਂ ਵੀ ਉਹਨਾਂ ਦਰਿਆਵਾਂ ਦਾ ਸੰਗ ਕਰੋ ਜਿਨ੍ਹਾਂ ਦੇ ਮਨ ਅਤੇ ਜਿਨ੍ਹਾਂ ਦੇ ਮੂੰਹ ਵਿੱਚ ਵਸਿਆ ਹੋਇਆ ਸਤਨਾਮ ਸ੍ਰੀ ਵਾਹਿਗੁਰੂ ਕਿਉਂਕਿ ਤੁਹਾਡਾ ਜੇ ਵੇਗ ਥੋੜ੍ਹਾ ਵਾ ਤੁਹਾਡੀ ਜੇ ਬਲ ਇੰਨਾ ਨਹੀਂ ਵੀ ਉਸ ਮਾਰਗ 'ਤੇ ਚੱਲ ਸਕੋ ਅਤੇ ਜਿਹੜੇ ਚੱਲਦੇ ਨੇ ਉਹਨਾਂ ਦੀ ਸੰਗਤ ਕਰੋ ਅਤੇ ਸੰਗਤ ਕਰਨ ਵਾਲਾ ਬੰਦਾ ਕਦੀ ਵੀ ਅੱਧ ਵਿੱਚ ਨਹੀਂ ਰਹਿੰਦਾ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ ਇਹ ਉਪਦੇਸ਼ ਹੁਣ ਕਿਹਦਾ ਵਾ ਭਲਾ ਇਹ ਕਿਸੇ ਇੱਕ ਬੰਦੇ ਦਾ ਉਪਦੇਸ਼ ਹੈ ਨਹੀਂ ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨ ਹੈ ਜਿਹੜੀ ਅੱਜ ਦੀ ਪੰਕਤੀ ਇਹ ਸਾਰੇ ਸੰਸਾਰ ਨੂੰ ਮਹਾਰਾਜ ਏਦਾਂ ਹੋਕਾ ਦੇ ਦੇ ਕੇ ਸਮਝਾਉਂਦੇ ਹਨ ਗੁਰਮੁਖ ਹੋਏ ਸੋ ਭਉ ਕਰੈ ਹੁਣ ਗੁਰੂ ਦੀ ਤੇ ਆਵਾਜ਼ ਆ ਗਈ ਹੈ ਸਾਰਿਆਂ ਸੁਣ ਵੀ ਲਈ ਹੈ ਮਹਾਰਾਜ ਕਹਿੰਦੇ ਹੁਣ ਕੋਈ ਸਿਆਣਾ ਬੰਦਾ ਹੋਵੇ ਜਿਹਦਾ ਧਿਆਨ ਗੁਰੂ ਚਰਨਾਂ ਵਿੱਚ ਜੁੜਿਆ ਹੋਇਆ ਉਹ ਗੁਰੂ ਕੇ ਉਪਦੇਸ਼ ਨੂੰ ਸੁਣ ਕੇ ਅਤੇ ਆਪਣੇ ਮਨ ਵਿੱਚ ਭਾਉ ਕਰੇ ਗੁਰੂ ਕਾ ਉਪਦੇਸ਼ ਆਪਣੇ ਮਨ ਵਿੱਚ ਵਸਾ ਲਵੇ ਆਪਣਾ ਆਪ ਪਛਾਣੇ ਅਤੇ ਆਪਣੇ ਆਪ ਦੀ ਪਛਾਣ ਕਰੇ ਵੀ ਮੈਂ ਕੀ ਹਾਂ ਕੀ ਆ ਇਹ ਬੰਦਾ ਕਬੀਰ ਸਾਹਿਬ ਜੀ ਕਹਿੰਦੇ ਆ ਰਾਜੇ ਦਾ ਪੁੱਤ ਨਿਖੜ ਗਿਆ ਕਿਤੇ ਮੇਲੇ ਕਿਲੇ ਦੇ ਵਿੱਚ ਅਤੇ ਉਹਨੂੰ ਲੈ ਕੇ ਮੰਗਣ ਵਾਲੇ ਫੜ ਕੇ ਅਤੇ ਉਹਦੇ ਹੱਥ ਵਿੱਚ ਠੂਠਾ ਦਿੱਤਾ ਹੋਇਆ ਅਤੇ ਉਹ ਮੰਗਦਾ ਫਿਰਦਾ ਆਨਾ ਆਨਾ ਮੰਗਦਾ ਫਿਰਦਾ ਨਾ ਕੱਪੜਾ ਗਲ ਚੱਜਦਾ ਨਾ ਰੋਟੀ ਕੋਈ ਵੀ ਕੰਮ ਪੂਰਾ ਨਹੀਂ ਹੁੰਦਾ ਮੰਗਦਿਆਂ ਅਚਾਨਕ ਇੱਕ ਦਿਨ ਕਿਤੇ ਰਾਜਾ ਲੰਘਿਆ ਉੱਧਰੋਂ ਦੀ ਉਹਦਾ ਪਰਿਵਾਰ ਉਹਨੂੰ ਪਛਾਣ ਆ ਗਈ ਵੀ ਇਹ ਮੇਰਾ ਪਿਓ ਆ ਉਸੇ ਵੇਲੇ ਉਹਨਾਂ ਮੰਗਣ ਵਾਲਿਆਂ ਦੀ ਚੁੰਗਲ ਵਿੱਚੋਂ ਨਿਕਲਣਾ ਤਾਂ ਬੜਾ ਔਖਾ ਸੀ ਪਰ ਉਹ ਕਿਸੇ ਤਰ੍ਹਾਂ ਢੰਗ ਤਰੀਕੇ ਨਾਲ ਮੰਗਣ ਵਾਲਿਆਂ ਦੀ ਚੁੰਗਲ 'ਚੋਂ ਨਿਕਲ ਕੇ ਆਪਣੇ ਪਿਓ ਨੂੰ ਜਾ ਚੰਬੜਿਆ ਪਿਓ ਦੀ ਉਂਗਲੀ ਫੜਦਿਆਂ ਸਾਰ ਜਿਹੜਾ ਹੁਣੇ ਮੁੰਡਾ ਮੰਗਤਾ ਬਣਿਆ ਸੀ ਹੁਣੇ ਉਸੇ ਵੇਲੇ ਰਾਜਕੁਮਾਰ ਬਣ ਗਿਆ ਕਬੀਰ ਸਾਹਿਬ ਜੀ ਕਹਿੰਦੇ ਨੇ ਕਹੋ ਕਬੀਰ ਇਹ ਰਾਮ ਕੀ ਅੰਸ਼ ਆਹ ਜਿਹੜੀਆਂ ਨਿੱਕੀਆਂ ਨਿੱਕੀਆਂ ਦੁੱਖ ਤਕਲੀਫਾਂ ਪਿੱਛੇ ਲੋਕ ਰੋਂਦੇ ਫਿਰਦੇ ਆ ਕਲਪਦੇ ਫਿਰਦੇ ਨਾ ਸਾਡਾ ਆਹ ਨਹੀਂ ਹੁੰਦਾ ਸਾਡਾ ਆਹ ਨਹੀਂ ਇਹ ਤਾਂ ਨਹੀਂ ਹੁੰਦਾ ਕਿਉਂਕਿ ਰੱਬ ਦੀ ਉਂਗਲੀ ਛੱਡ ਕੇ ਅਤੇ ਦੁਨੀਆਦਾਰਾਂ ਦੀ ਉਂਗਲੀ ਫੜੀ ਹੋਈ ਹੈ ਜਦੋਂ ਬੰਦਾ ਇਹਨਾਂ ਝੂਠੇ ਸੰਸਾਰ ਵਿੱਚੋਂ ਨਿਕਲ ਕੇ ਸੱਚੇ ਨਿਰੰਕਾਰ ਦੇ ਨਾਮ ਨਾਲ ਜੁੜ ਜਾਏਗਾ ਉਦੋਂ ਉਹ ਰਾਜਾ ਵਾ ਇਹ ਰਾਜੇ ਦਾ ਪੁੱਤ ਹੋਊਗਾ ਦੁੱਖ ਤਕਲੀਫਾਂ ਤਾਂ ਉਸੇ ਵੇਲੇ ਮੁੱਕ ਜਾਣੀਆਂ ਜਦੋਂ ਮਾਲਕ ਦਾ ਪੁੱਤ ਬਣ ਗਿਆ ਗਰੀਬ ਨਵਾਜ਼ ਪਾਤਸ਼ਾਹ ਜੀ ਕਹਿੰਦੇ ਨੇ ਆਪਣਾ ਆਪ ਪਛਾਣਨ ਦੀ ਲੋੜ ਆ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਮਨ ਹਰ ਜੀ ਤੇਰਾ ਨਾਲ ਹੈ ਗੁਰਮਤੀ ਰੰਗ ਮਾਣ ਜਿਹਨੇ ਤੈਨੂੰ ਸੁੱਖ ਦੇਣੇ ਤੇਰੇ ਨਾਲ ਨਾਲ ਤੁਰਿਆ ਫਿਰਦਾ ਤੂੰ ਉੱਧਰ ਵਹਿੰਦਾ ਹੀ ਨਹੀਂ ਉਹ ਕਿੱਦਾਂ ਦੇਹੇਗਾ ਆਣ ਕੇ ਗੁਰੂ ਕੀ ਮੱਤ ਲੈ ਗੁਰੂ ਕੀ ਰਹਿਤ ਰੱਖ ਗੁਰੂ ਕਾ ਉਪਦੇਸ਼ ਆਪ ਮਨ ਜਦੋਂ ਗੁਰੂ ਕੀ ਰਹਿਤ ਰੱਖਣੀ ਸ਼ੁਰੂ ਕਰ ਦੇਗਾ ਸਭ ਕੋ ਸ਼ੀਸ਼ਾ ਤੇਰੇ ਸਾਹਮਣੇ ਆ ਜਾਣਾ ਵੀ ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ ਦੇਂਦਿਆਂ ਤੋਟ ਨਾ ਆਵਈ ਆ ਗਣਤ ਭਰੇ ਭੰਡਾਰੇ ਮਹਾਰਾਜ ਕਹਿੰਦੇ ਨੇ ਆਪਣਾ ਆਪ ਪਛਾਣਨ ਦੀ ਲੋੜ ਆ ਗੁਰਮੁਖ ਇਸ ਗੱਲ ਨੂੰ ਸਮਝ ਲੈਂਦੇ ਹਨ ਗੁਰ ਪ੍ਰਸਾਦੇ ਜੀਵਿਤ ਮਰੈ ਪਰ ਸਮਝਿਆ ਐਵੇਂ ਨਹੀਂ ਜਾਂਦਾ ਜਿਹੜਾ ਗੁਰੂ ਕੇ ਦਰ ਤੇ ਆ ਕੇ ਸੱਚੀ ਮੁੱਚੀ ਗੁਰਮੁਖਤਾਈ ਜਿਹਨੇ ਲੈਣੀ ਆ ਸਤਿਗੁਰ ਨੇ ਉਹਨੂੰ ਪਹਿਲੋਂ ਮਾਰਨਾ ਵਾ ਅਤੇ ਮਾਰ ਕੇ ਅਤੇ ਫਿਰ ਉਹਨੂੰ ਜਵਾਉਣਾ ਹੈ ਸਤਿਗੁਰ ਨੇ ਉਹਦੇ ਅੰਦਰੋਂ ਪਹਿਲੀ ਮੱਤ ਮਾਰ ਦੇਣੀ ਆ ਤਾਂ ਹੀ ਮਹਾਰਾਜ ਨੇ ਆਖਿਆ ਨਾ ਪ੍ਰੇਮ ਦੀ ਖੇਡ ਮੈਂ ਖੇਡਦਾ ਵਾਂ ਜਿਹਨੇ ਪ੍ਰੇਮ ਦੀ ਖੇਡ ਖੇਡਣੀ ਆ ਉਹ ਮੇਰੇ ਘਰ ਆਉਣਾ ਅਤੇ ਇਸ ਢੰਗ ਨਾਲ ਆਵੇ ਵੀ ਜਾਓ ਤਾਂ ਉਹ ਪ੍ਰੇਮ ਖੇਲਣ ਕਾ ਚਾਓ ਸਿਰ ਧਰ ਤਲੀ ਗਲੀ ਮੇਰੀ ਮੇਰੇ ਮਾਰਗ 'ਤੇ ਤੁਰਨਾ ਮਹਾਰਾਜ ਕਹਿੰਦੇ ਜੀਂਦੇ ਬੰਦੇ ਨਹੀਂ ਤੁਰ ਸਕਦੇ ਇਹ ਮਰੇ ਹੋਏ ਬੰਦੇ ਤੁਰਨਗੇ ਮੇਰੇ ਮਾਰਗ 'ਤੇ ਤਾਂ ਭਾਈ ਗੁਰਦਾਸ ਜੀ ਨੇ ਆਖਿਆ ਸੀ ਮੁਰਦਾ ਹੋਏ ਮੁਰੀਦ ਸੋ ਗੁਰ ਗੋਰ ਸਮਾਵੈ ਅਸਲ ਸੇਵਕ ਉਹ ਵਾ ਜਿਹੜਾ ਮਰਿਆ ਵਰਗਾ ਹੋਵੇ ਅਤੇ ਗੁਰੂ ਇੱਕ ਤੁਹਾਡੀ ਮੜੀ ਵਰਗਾ ਕਬਰ ਵਰਗਾ
जो भाई गुरदास जी ने लिखा। सिखां दा गुरु एदां दा जिदा मुरदे पाउण वाली होवे कबर, ते कबर दे विच कौन पैंदा? भाई गुरदास जी कहिंदे ने कदी टोवा पुट के जींदा बंदा कबर दे विच लम्मा नहीं पिया, कदी नहीं कहिंदा मेरे उत्ते मिट्टी पा दिओ। कबरां दे विच मरे ही पैंदे आ, ते जिहड़ा मरिया एक वारी कबर विच पै गया, कबर अगो तीन काम करदी आ। की एक ते नथावे नूं थां दिंदी आ, जदों घरदिआं ने ते चौके बाहर लै गए हुण जिहदा कोई थां नहीं, कबर नथावे नूं थां दिंदी आ, कबर उहदे उत्ते मिट्टी पा के आपदा पर्दा ढक दिंदी आ, ते थोड़े चिर बाद वह मिट्टी मुरदे नूं गाल के ते अपने विच ही रला लैंदी आ। भाई जी कहिंदे गुरु कबर वर्गा वा, जिन्हों कोई ढोई ना हो सतगुर के दर उत्ते आओ महाराज उहदी चढ़दी कला कर देंदे। फिर कब ये गुरु ये पर्दा ढकदा वा, इस दरगाह इत्थे भी पर्दा ढकेगा, दरगाह विच भी पर्दा ढकेगा, ते जिहड़ा गुरु का बचन कमावेगा एक दिन महाराज उहनूं अपने विच ही रला लैणगे, उहनूं किते जाण ही नहीं देणगे। ਤਾਂ ਭਾਈ ਗੁਰਦਾਸ ਜੀ ਨੇ ਆਖਿਆ ਮੁਰਦਾ ਹੋਏ ਮਰੀਦ ਸੋ ਗੁਰ ਗੋਰ ਸਮਾਵੈ ਲੱਤਾਂ ਹੇਠ ਲਤਾੜੀਐ। ਉਹ ਬੜੀ ਲੰਮੀ ਕਥਾ ਉੱਧਰ ਨੂੰ ਚਲੀ ਜਾਂਦੀ। ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ ਗੁਰਪ੍ਰਸਾਦੀ ਜੀਵਤ ਮਰੈ, ਆ ਕੇ ਗੁਰੂ ਕੀ ਬਖਸ਼ਿਸ਼ ਪ੍ਰਾਪਤ ਕਰੋ। ਇੱਕ ਵਾਰੀ ਜੀਂਦਿਆਂ ਮਰ ਕੇ ਰਹਿਣਾ ਪੈਣਾ, ਭਾਵ ਕੇ ਮਨ ਦੀਆਂ ਖਾਹਿਸ਼ਾਂ ਫੁਰਨਾ ਆਪਣੇ ਅੰਦਰੋਂ ਕੱਢ ਕੇ ਗੁਰੂ ਕੇ ਉਪਦੇਸ਼ ਨੂੰ ਮੁੱਖ ਰੱਖਣਾ ਪੈਣਾ, ਤਾਂ ਗੁਰਮੁਖ ਬਣਾਂਗੇ। ਤਾਂ ਮਨ ਹੀ ਤੇ ਮਨ ਮਨੈ, ਜਿਨ੍ਹਾਂ ਨੇ ਗੁਰਮੁਖ ਬਣਨ ਦਾ ਯਤਨ ਕੀਤਾ ਉਹਨਾਂ ਦੇ ਮਨ ਦੀਆਂ ਇੱਛਾ ਮਨ ਦੇ ਵਿੱਚੇ ਮਰ ਜਾਂਦੀਆਂ ਨੇ, ਆਪਣੇ ਆਪ ਹੀ ਉਹਨਾਂ ਦੇ ਅੰਦਰ ਸਿਦਕ ਸੰਤੋਖ ਆ ਜਾਂਦਾ ਹੈ ਜੀ। ਜਿਨਕ ਮਨ ਕੇ ਪ੍ਰਤੀਤ ਨਹੀਂ ਨਾਨਕ ਸਿਖਿਆ ਕਥੇ ਗਿਆਨੈ। ਜਿਨ੍ਹਾਂ ਬੰਦਿਆਂ ਨੂੰ ਆਪਣੇ ਮਨ ਬਾਰੇ ਸਮਝ ਹੀ ਕੋਈ ਨਹੀਂ, ਉਹਨਾਂ ਨੂੰ ਗਿਆਨ ਵੀ ਕੀ ਸੁਣਾਓਗੇ? ਕਿਉਂਕਿ ਇਹ ਲੋਕ ਕਹਿ ਦਿੰਦੇ ਆ ਨਾ ਫਟਾਫਟ ਕਿ ਮਨ ਠੀਕ ਹੋਣਾ ਚਾਹੀਦਾ ਜੀ, ਬਾਣੀ ਪੜ੍ਹਨ ਦੇ ਬਹੁਤਾ ਕੀ ਫਾਇਦਾ, ਮਨ ਠੀਕ ਹੋਣਾ ਚਾਹੀਦਾ ਐਵੇਂ ਚੌਂਕੜੀਆਂ ਮਾਰਨ ਮਾਰੇ। ਕਹਿੰਦੇ ਜਿਨ੍ਹਾਂ ਨੂੰ ਮਨ ਬਾਰੇ ਪਤਾ ਹੀ ਨਹੀਂ ਉਹਨਾਂ ਨੂੰ ਕੀ ਗਿਆਨ ਸੁਣਾਓਗੇ, ਅਤੇ ਕੰਧ ਉੱਤੇ ਘਿਓ ਸੁੱਟਣ ਵਾਲੀ ਗੱਲ ਆ, ਕਿਉਂਕਿ ਸਾਰਿਆਂ ਦੇ ਵੱਸ ਦੀ ਗੱਲ ਵੀ ਨਹੀਂ। ਰਾਮ ਜੀ ਆਏ ਤਾਂ ਸਾਰੇ ਜਾਣੇ ਉਹਨਾਂ ਦੇ ਪਿੱਛੇ ਵੀ ਨਹੀਂ ਤੁਰੇ, ਕ੍ਰਿਸ਼ਨ ਜੀ ਆਏ ਉਹਨਾਂ ਮਗਰ ਵੀ ਨਹੀਂ ਤੁਰੇ, ਗੁਰੂ ਨਾਨਕ ਸਾਹਿਬ ਕਲਗੀਧਰ ਗੁਰੂ ਗੋਬਿੰਦ ਸਿੰਘ ਜੀ ਨੇ ਇੰਨਾ ਉਪਕਾਰ ਕਰ ਦਿੱਤਾ, ਦੁਨੀਆਂ ਸਾਰੀ ਉਹਨਾਂ ਦੇ ਮਗਰ ਵੀ ਨਹੀਂ ਤੁਰੀ। ਕਿਉਂਕਿ ਲੋਕ ਆਪਣੀ ਮਨ ਦੀ ਮਰਜ਼ੀ ਛੱਡ ਕੇ ਰਾਜ਼ੀ ਨਹੀਂ। ਮਹਾਰੇ ਕਹਿੰਦੇ ਜਿਹੜੇ ਨਹੀਂ ਛੱਡ ਕੇ ਰਾਜ਼ੀ ਉਹਨਾਂ ਉੱਤੇ ਗਿਆਨ ਕੀ ਕਹੀਏ, ਉਹਨਾਂ ਨੂੰ ਇਸ ਗਿਆਨ ਨੂੰ ਮੰਨਣਾ ਉਹਨਾਂ ਵਾਸਤੇ ਔਖਾ ਹੈ ਜੀ। ਮਹੱਲਾ ਤੀਜਾ ਗੁਰਮੁਖ ਚਿੱਤ ਨ ਲਾਇਓ, ਅੰਤ ਦੁੱਖ ਬਹੁਤਾ ਆਏ। ਪਰ ਜਿਨ੍ਹਾਂ ਗੁਰੂ ਕੇ ਗਿਆਨ ਦੀ ਕਦਰ ਨਹੀਂ ਪਾਈ, ਸਤਿਗੁਰ ਦੇ ਚਰਨਾਂ ਨਾਲ ਜਿਨ੍ਹਾਂ ਚਿੱਤ ਨਹੀਂ ਜੋੜਿਆ, ਅੰਤ ਵੇਲੇ ਉਹਨਾਂ ਨੂੰ ਬੜਾ ਵੱਡਾ ਦੁੱਖ ਆਣ ਕੇ ਘੇਰਾ ਪਾ ਲੈਂਦਾ ਹੈ। ਦੁਨੀਆਂ 'ਤੇ ਚੰਗਾ ਖਾ ਪੀ ਲਿਆ ਹੋਊਗਾ, ਮਨ ਮਰਜ਼ੀਆਂ ਕਰ ਲਈਆਂ ਹੋਣਗੀਆਂ, ਅੰਤ ਸਮੇਂ ਜਦੋਂ ਜਮ ਘੇਰਾ ਪਾਉਂਦੇ ਨੇ, ਬਾਰੇ ਕਹਿੰਦੇ ਫਿਰ ਅੱਖਾਂ ਖੋਲ੍ਹ ਖੋਲ੍ਹ ਕੇ ਮੰਜੀ ਦੇ ਆਲੇ ਦੁਆਲੇ ਵੇਂਦਾ ਵੀ ਕਿਹੜਾ ਕਿਹੜਾ ਮੈਨੂੰ ਲੈਣ ਆਇਆ ਹੈ। ਉਸ ਸਮੇਂ ਫਿਰ ਗੁਰੂ ਤੋਂ ਬਿਨਾਂ ਕੋਈ ਸੰਗੀ ਸਾਥੀ ਨਹੀਂ ਬਣਦਾ। ਅੰਦਰਾਂ ਬਾਹਰ ਅੰਦਿਆਂ ਸੋਧਣਾ ਕਾਈ ਪਾਏ। ਮਾਰੇ ਕਹਿੰਦੇ ਨੇ ਅੰਦਰੋਂ ਬਾਹਰੋਂ ਅੰਨੇ ਨੇ ਉਹ ਲੋਕ ਜਿਨ੍ਹਾਂ ਦੇ ਕੋਲ ਗੁਰੂ ਕਾ ਉਪਦੇਸ਼ ਨਹੀਂ। ਅੰਦਰੋਂ ਬਾਹਰੋਂ ਦਾ ਭਾਵ ਨਾ ਉਹਨਾਂ ਨੂੰ ਬਾਹਰੋਂ ਕੁਝ ਸੁੱਝਦਾ ਵੀ ਕੀ ਖਾਣਾ ਅਤੇ ਕੀ ਨਹੀਂ ਖਾਣਾ, ਕਿੱਥੇ ਬਹਿਣਾ ਅਤੇ ਕਿੱਥੇ ਨਹੀਂ ਬਹਿਣਾ, ਇਹ ਵੀ ਅਕਲ ਨਹੀਂ। ਅਤੇ ਮਾਰੇ ਕਹਿੰਦੇ ਨੇ ਅੰਦਰ ਵੀ ਅਕਲ ਸੋਝੀ ਮਤ ਕੋਈ ਨਹੀਂ ਹੈਗੀ, ਅੰਦਰੋਂ ਬਾਹਰੋਂ ਅੰਨੇ ਨੇ, ਕੋਈ ਉਹਨਾਂ ਨੂੰ ਗੁਰਮਤ ਵਾਲੀ ਸੋਝੀ ਨਹੀਂ ਉਹਨਾਂ ਦੇ ਅੰਦਰ ਪੈਂਦੀ। ਪੰਡਿਤ ਤਿੰਨਕੇ ਬਰਕਤੀ ਸਭ ਜਗਤ ਖਾਏ, ਜੋ ਰਾਹ ਜੁਰਤੇ ਹਰੇ ਨਾਏ। ਮਹਾਰਾਜ ਪੰਡਿਤ ਨਾਲ ਗੱਲ ਕਰ ਰਹੇ ਸੀ ਨਾ, ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ। ਮਹਾਰਾਜ ਕਹਿੰਦੇ ਪੰਡਿਤ ਤਿੰਨ ਕੀ ਬਰਕਤੀ ਸਭ ਜਗਤ ਖਾਏ, ਜੋ ਰਤੇ ਹਰ ਨਾਏ। ਸੁਣੋ ਪੰਡਿਤ ਜੀ, ਗੱਲੀ ਬਾਤੀ ਨਾ ਪੰਡਿਤ ਬਣ ਸਕਦਾ ਕੋਈ, ਨਾ ਗੱਲੀ ਬਾਤੀ ਕੋਈ ਬ੍ਰਾਹਮਣ ਬਣ ਸਕਦਾ, ਨਾ ਕੋਈ ਗੱਲੀ ਬਾਤੀ ਸਿੱਖ ਆ, ਅਤੇ ਨਾ ਕੋਈ ਗੱਲੀ ਬਾਤੀ। ਜਿਹੜਾ ਕਮਾਈ ਕਰੇਗਾ, ਜਿਹੜਾ ਗੁਰੂ ਕਾ ਬਚਨ ਮੰਨੇਗਾ ਉਹ ਸਿੱਖ ਆ। ਜਿਹਨੇ ਬ੍ਰਾਹਮਣ ਦੇ ਘਰ ਜਨਮ ਲੈਣ ਨਾਲ ਕੋਈ ਬ੍ਰਾਹਮਣ ਨਹੀਂ ਬਣਦਾ, ਜਿਹੜਾ ਉਹਨਾਂ ਦੀਆਂ ਰੋਹ ਰੀਤਾਂ ਨੂੰ ਫੋਲੋ ਕਰਦਾ ਉਹ ਫਿਰ ਹਿੰਦੂ ਧਰਮ ਦੇ ਵਿੱਚ ਸ਼ਾਮਿਲ ਹੋ ਜਾਂਦਾ। ਸਾਹਿਬ ਗਰੀਬਨ ਵਾਸ ਜੀ ਕਹਿੰਦੇ ਨੇ ਪੰਡਿਤ ਜੀ, ਗੱਲ ਇਹ ਆ ਵੀ ਜਿਹਦੇ ਪੱਲੇ ਨਾਮ ਦੀ ਕਮਾਈ ਆ ਉਹਦੇ ਵਿੱਚ ਤਾਂ ਇੰਨੀਆਂ ਬਰਕਤਾਂ ਨੇ ਵੀ ਗੁਰਮੁਖ ਕੋਟ ਉਧਾਰ ਦਾ ਭਾਈ ਦੇ ਨਾਮ ਹੈ ਇੱਕ ਕਣੀ, ਆਪਣੇ ਜੱਪੇ ਵਿੱਚੋਂ ਇੱਕ ਕਿਣਕਾ ਮਾਤਰ ਨਾਮ ਦਾ ਦਾਨ ਦੇ ਦੇਵੇ ਤੇ ਗੁਰਮੁਖ ਕਰੋੜਾਂ ਬੰਦਿਆਂ ਦਾ ਭਲਾ ਕਰ ਸਕਦਾ, ਔਰ ਉਹ ਗੁਰਮੁਖ ਕਿਸੇ ਵੀ ਜਾਤ ਬਰਾਦਰੀ ਦਾ ਹੋ ਸਕਦਾ।
ਇਹ ਨਹੀਂ ਗਾ ਵੀ ਤੁਸੀਂ ਹੋ ਸਕਦੇ ਹੋ, ਅਤੇ ਜਿਨ੍ਹਾਂ ਨੇ ਜਪਿਆ ਵਾ ਉਹਨਾਂ ਦੀ ਕਮਾਈ ਦੇ ਪਿੱਛੇ ਮਹਾਰਾਜ ਕਹਿੰਦੇ ਨੇ ਸਾਰੀ ਦੁਨੀਆ ਸੁੱਖ ਲੈ ਸਕਦੀ ਆ। ਇੱਕ ਗੁਰਮੁਖ ਪੈਦਾ ਹੋਇਆ ਹੋਵੇ ਉਹ ਆਲੇ ਦੁਆਲੇ ਦੇ ਮੀਲਾਂ ਤੱਕ ਇਲਾਕੇ ਦੇ ਵਿੱਚ ਠੰਡ ਪਾ ਕੇ ਰੱਖ ਦਿੰਦਾ ਕਿ ਪਈ ਨਹੀਂ ਲੋਕਾਂ ਨੂੰ ਠੰਡ, ਪਿੱਛੇ ਵੀ ਇੱਦਾਂ ਹੀ ਸੀ ਅੱਜ ਵੀ ਆ। ਇਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਉਪਦੇਸ਼ ਜਿਨ੍ਹਾਂ ਨੇ ਘਰ ਘਰ ਜਾ ਕੇ ਸੁਚੱਜੇ ਢੰਗ ਤਰੀਕੇ ਦੇ ਨਾਲ ਲੋਕਾਂ ਨੂੰ ਸੁਣਾਇਆ, ਸੁਣਨ ਵਾਲਿਆਂ ਦੇ ਅੰਦਰ ਠੰਡ ਪਈ ਆ। ਉੱਥੇ ਲੋਕ ਜਾਂਦੇ ਆ ਅਤੇ ਆਪਣੇ ਦੁੱਖ ਦੂਰ ਕਰਾ ਕੇ ਆਉਂਦੇ ਆ, ਉਹ ਆਪਣਾ ਨਾਂ ਨਹੀਂ ਲੈਂਦੇ, ਗੱਲ ਵੱਖਰੀ। ਪਹਿਲਾਂ ਵੀ ਅਸੀਂ ਦਰਸ਼ਨ ਕਰਦੇ ਰਹੇ, ਇਹਨਾਂ ਤੋਂ ਇਲਾਵਾ ਜਿਹੜੇ ਹੋਰ ਗੁਰਮੁਖ ਹੋਏ ਆ ਇੱਦਾਂ ਹੀ। ਗੁਰੂ ਅਮਰਦਾਸ ਜੀ ਕਹਿੰਦੇ ਨੇ ਪੰਡਿਤ ਜੀ ਹੰਕਾਰ ਨਹੀਂ ਕਰਨਾ ਚਾਹੀਦਾ ਵੀ ਇਹ ਹੱਕ ਤਾਂ ਮੇਰੇ ਕੋਲ ਹੀ ਆ। ਬੰਦਗੀ ਵਾਲਾ ਕਿਸੇ ਵੀ ਜਾਤ ਮਜ਼ਹਬ ਦੇ ਵਿੱਚ ਹੋ ਸਕਦਾ, ਅਤੇ ਜਿਹਨੇ ਬੰਦਗੀ ਕੀਤੀ ਉਹਦੀ ਕੀਤੀ ਹੋਈ ਕਮਾਈ ਦੇ ਸਦਕਾ ਕਈ ਲੋਕ ਸੁੱਖ ਲੈਣਗੇ ਅਤੇ ਕਈਆਂ ਦੇ ਦੁੱਖ ਕੱਟੇ ਜਾਣਗੇ, ਉਹਨਾਂ ਦੀ ਕਮਾਈ ਬੈਠੇ ਹੋਏ ਲੋਕ ਖਾਣਗੇ। ਜਿਨ ਗੁਰ ਕੈ ਸ਼ਬਦ ਸਲਾਹਿਆ। ਗੁਰਮੁਖ ਕੌਣ ਬਣਦੇ ਨੇ ਫਿਰ ਇੱਦਾਂ ਦੇ, ਜਿਨ੍ਹਾਂ ਨੇ ਗੁਰੂ ਕੇ ਸ਼ਬਦ ਦੇ ਦੁਆਰਾ ਪਰਮਾਤਮਾ ਦੀ ਸਿਫਤ ਕੀਤੀ, ਆਪਣੇ ਆਪ ਨਹੀਂ ਸ਼ਬਦ ਦੀ ਜਿਨ੍ਹਾਂ ਨੇ ਕਮਾਈ ਕੀਤੀ ਉਹ ਸ਼ਬਦ ਦਾ ਰੂਪ ਹੋ ਜਾਂਦੇ ਹਨ। ਉਹ ਰੱਬ ਦੇ ਨਾਲ ਇੱਕਮਿਕ ਹੋ ਜਾਂਦੇ ਨੇ। ਕਿਵੇਂ? ਭਾਈ ਗੁਰਦਾਸ ਜੀ ਕਹਿੰਦੇ ਨੇ ਧਰਤੀ ਦੇ ਫਲਾਏ ਜੋਈ ਬੀਓ ਪਾਇਆ। ਆਹ ਧਰਤੀ ਆ, ਇਹਨੂੰ ਵਾਹ ਕੇ ਗੋਡ ਕੇ ਇਹ ਉਹੋ ਹੀ ਬੀ ਉੱਗੂਗਾ ਜੋ ਇਹਦੇ ਵਿੱਚ ਬੀਜ ਪਾਓਗੇ। ਜਿਹੜਾ ਬੀਜ ਪਾਓਗੇ ਉਹ ਉੱਗ ਖਲੋਣਾ। ਅਤੇ ਜਦੋਂ ਗਰੀਬ ਨਿਵਾਜ ਜੀ ਨੇ ਆਖਿਆ ਵੀ ਇਹ ਸਰੀਰ ਧਰਤੀ ਆ, ਤਨ ਧਰਤੀ ਕਰ ਧਰਮਸਾਲ, ਇਹ ਜਦੋਂ ਧਰਤੀ ਆ ਧਰਮ ਦੀ ਕਮਾਈ ਵਾਸਤੇ, ਇਸ ਧਰਤੀ ਦੇ ਵਿੱਚ ਜਿਹੜਾ ਬੰਦਾ ਬੀਜ ਪਾਊਗਾ ਇਹਦੇ ਅੰਦਰੋਂ ਵੀ ਉੱਗੂਗਾ। ਜਿਸ ਬੰਦੇ ਨੇ ਇਹਦੇ ਵਿੱਚ ਪਰਮਾਤਮਾ ਦੇ ਨਾਮ ਦਾ ਬੀਜ ਪਾਇਆ ਅਤੇ ਗੁਰੂ ਕੇ ਸ਼ਬਦ ਦੇ ਦੁਆਰਾ ਕਮਾਈ ਕੀਤੀ ਆ, ਮਹਾਰਾਜ ਕਹਿੰਦੇ ਨੇ ਜਿਨ੍ਹਾਂ ਨੇ ਨਾਮ ਦਾ ਬੀਜ ਪਾਇਆ ਉਹਦੇ ਅੰਦਰੋਂ ਕੀ ਉੱਗੂਗਾ? ਉਹਦੇ ਅੰਦਰੋਂ ਪਰਮਾਤਮਾ ਦੇ ਨਾਮ ਦੀ ਸੁਰਤ ਬਿਰਤੀ ਪੈਦਾ ਹੋਣੀ ਆ, ਅਤੇ ਉਹ ਇੱਕ ਦਿਨ ਪਰਮਾਤਮਾ ਦਾ ਰੂਪ ਹੋ ਜਾਂਦੇ ਆ। ਉਹ ਦੇਖਦੇ ਬੰਦੇ ਹੀ ਨੇ, ਲੱਗਦੇ ਇੱਦਾਂ ਦੇ ਨੇ ਵੀ ਸਾਡੇ ਵਰਗੀ ਪੱਗ ਬੱਧੀ ਹੋਈ ਆ, ਸਾਡੇ ਵਰਗੇ ਕੱਪੜੇ ਪਾਏ, ਸਾਡੇ ਵਰਗਾ ਖਾਂਦੇ ਨੇ, ਪਰ ਉਹਨਾਂ ਦੀ ਬੰਦਗੀ ਇੰਨੀ ਹੁੰਦੀ ਆ ਵੀ ਪਰਮਾਤਮਾ ਅਤੇ ਉਹਨਾਂ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ। ਥਾਂ ਥਾਂ 'ਤੇ ਨਹੀਂ ਹੁੰਦੇ ਪਰ ਹੁੰਦੇ ਨੇ। ਬਾਰੇ ਕਹਿੰਦੇ ਨੇ ਹੈਨ ਵਿਰਲੇ ਨਾ ਹੀ ਘਣੇ, ਫੈਲ ਫੱਕੜ ਸੰਸਾਰ ਹੈਗੇ ਨੇ, ਜਿੱਦਣ ਨਾ ਹੋਏ ਧਰਤੀ ਗਰਕ ਹੋ ਜੂਗੀ ਉੱਧਰ, ਕਿਉਂਕਿ ਧਰਤੀ ਸਿਰਫ ਧਰਮ ਦੇ ਸਿਰ 'ਤੇ ਖਲੋਤੀ ਹੋਈ ਹੈ, ਨਾਮ ਦਾ ਸਦਕਾ ਖਲੋਤੀ ਹੋਈ ਹੈ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੱਸ ਰਹੇ ਹਨ ਪੰਡਿਤ ਦੂਜੇ ਪੈ ਬਰਕਤ ਨਾ ਹੋਵੇ। ਪੰਡਿਤ ਜੀ ਨਾਮ ਨੂੰ ਛੱਡ ਕੇ ਅਤੇ ਹੋਰ ਹੋਰ ਕੰਮਾਂ ਵੱਲ ਜਿਹੜਾ ਚਿੱਤ ਜੋੜਨਾ, ਲੋਕਾਂ ਨੂੰ ਗਲਤ ਉਪਦੇਸ਼ ਦੇ ਦੇ ਕੇ ਕਿਸੇ ਨੂੰ ਆਖਣਾ ਤੂੰ ਅੱਕ ਨੂੰ ਤੇਲ ਪਾ ਦੇ, ਕਿਸੇ ਨੂੰ ਕਹਿਣਾ ਤੂੰ ਸੂਰਜ ਨੂੰ ਪਾਣੀ ਪਾ ਦੇ, ਕਿਸੇ ਨੂੰ ਕਹਿਣਾ ਤੂੰ ਕਾਲੇ ਕੁੱਤੇ ਨੂੰ ਰੋਟੀ ਪਾ ਲਾ, ਗੋਰੀ ਗਊ ਨੂੰ ਆਪਣੇ ਸਿਰ ਦੇ ਉੱਤੋਂ ਦੀ। ਅੱਛਾ, ਮੈਂ ਇੱਕ ਦਿਨ ਇੱਥੋਂ ਨਿਕਲਿਆ ਗੁਰਦੁਆਰਾ ਬੁਰ ਸਾਹਿਬ 'ਚੋਂ ਇੱਦਾਂ ਕਥਾ ਕਰਕੇ, ਮੈਂ ਕਿਤੇ ਜਾਣਾ ਸੀ ਜਲਦੀ, ਇੱਧਰ ਨੂੰ ਗਿਆ ਮੈਂ ਉਦੋਂ ਲੋਹੇ ਦੇ ਪੁਲ ਵੱਲ ਨੂੰ। ਉੱਥੇ ਇੱਕ ਅਮਲੀ ਕਿਤੇ ਰਾਤ ਦਾ ਵਿਚਾਰਾ ਭੁੱਖਾ ਹੋਣਾ, ਉਹਨੇ ਲੋਹੇ ਦੇ ਪੁਲ ਥੱਲਿਓ ਉੱਥੇ ਜਰਾ ਕੁ ਟ੍ਰੇਨ ਆ ਜਾਂਦੀ ਆ ਅਤੇ ਫਿਰ ਗੱਡੀ 'ਤੇ ਖਿਲਾਰਨੀ ਪੈਂਦੀ। ਮੈਂ ਵੇਖਿਆ ਵੀ ਇਹ ਥੱਲੇ ਕੀ ਕਰਦਾ ਫਿਰਦਾ, ਉਹਨੇ ਨਹਿਰ ਦੇ ਵਿੱਚੋਂ ਥੱਲਿਓ ਇੱਕ ਨਾਰੀਅਲ ਲਿਆਂਦਾ ਫੜ ਕੇ। ਕਿਹੜਾ ਨਾਰੀਅਲ? ਜਿਹੜਾ ਇਹਨਾਂ ਧਾਰੀਵਾਲ ਦੇ ਲੋਕਾਂ ਨੇ ਆਪਣੇ ਸਿਰ ਦੇ ਉੱਤੋਂ ਦੀ ਵਾਰ ਕੇ ਅਤੇ ਪਾਣੀ 'ਚ ਸੁੱਟਿਆ। ਆਹ ਸਾਡੇ ਦੇਸ਼ ਦੀ ਉਹ ਜੀ, ਇਹ ਵੀ ਇੱਕ ਬਦਕਿਸਮਤੀ ਹੈ। ਐਡਾ ਤਾਕਤ ਵਾਲਾ ਨਾਰੀਅਲ ਪਰਮਾਤਮਾ ਨੇ ਬਣਾਇਆ, ਸਾਡੇ ਦੇਸ਼ ਦੇ ਲੋਕਾਂ ਨੇ ਕਦੀ ਖਾਣ ਵਾਸਤੇ ਨਾਰੀਅਲ ਸ਼ਹਿਰੋਂ ਲਿਆਂਦਾ ਹੀ ਨਹੀਂ। ਇਹ ਜਦੋਂ ਲਿਆਉਣਗੇ ਪਿਓ ਦੇ ਪੁੱਤ ਸਿਰ ਤੋਂ ਵਾਰ ਕੇ ਪਾਣੀ 'ਚ ਸੁੱਟਣ ਵਾਸਤੇ ਲਿਆਉਣਗੇ। ਲਿਆਂਦਾ ਕਿਸੇ ਨੇ ਕਦੀ ਨਾਰੀਅਲ? ਮੈਂ ਤਾਂ ਵੇਖਿਆ ਨਹੀਂ ਕਦੀ ਕੋਈ ਗੁਰਮੁਖ ਲਿਆਉਣਗੇ, ਉਹ ਗੱਲ ਵੱਖਰੀ ਵੀ ਚਲੋ ਖਾ ਲਓ। ਹਾਂ, ਫਰੂਟ ਫਰਾਟੀ ਖਾਂਦੇ ਆ ਨਾਰੀਅਲ ਖਾਣ ਵਾਸਤੇ, ਕੋਈ ਬਹੁਤ ਆਹ ਕਿਤੇ ਬੱਸ ਸਟੈਂਡ 'ਚ ਥਾਲੀ 'ਚ ਰੱਖ ਕੇ ਭਈਏ ਵੇਚਣ, ਉਹਨਾਂ ਕੋਲ ਭਾਵੇਂ 10 ਰੁਪਈਆਂ ਦੀ ਫਾੜੀ ਇੱਕ ਲੈ ਕੇ ਖਾ ਲੈਣ। ਇਹ ਸਾਡੇ ਦੇਸ਼ ਦੇ ਕੰਮ ਜੇ। ਅੱਛਾ, ਉਹ ਉਹਨੂੰ ਵਿਚਾਰੇ ਨੂੰ ਕਿਤੇ ਭੁੱਖ ਲੱਗੀ ਹੋਣੀ ਆ, ਅਸੀਂ ਮੈਂ ਵੇਖਾਂ ਵੀ ਕਰਦਾ ਕੀ ਆ। ਉਹਨੇ ਬਹਿ ਕੇ ਪੁਲੀ 'ਤੇ ਲਾ ਕੇ 2-3 ਵਾਰੀ ਨਾਰੀਅਲ ਮਾਲਿਆ ਥੱਲੇ, ਪਾਣੀ 'ਤੇ ਵਗ ਵੁੱਗ ਗਿਆ, ਅਤੇ ਉਹਨੇ ਛਿੱਲ ਛੁੱਲ ਕੇ, ਅਤੇ ਉਹ ਮੈਂ ਕਿਹਾ ਵੀ ਲੈ ਇਹਨੇ ਹੁਣ ਨਾਰੀਅਲ ਉਹ ਖਾਧਾ ਜਿਹੜਾ ਲੋਕਾਂ ਨੇ ਆਪਣਾ ਦੁੱਖ ਸਿਰ ਤੋਂ ਦੀ ਵਾਰ ਕੇ ਅਤੇ ਪਾਣੀ ਵਿੱਚ ਸੁੱਟਿਆ, ਅਤੇ ਇਹਨੂੰ ਖੁਰਕ ਵੀ ਨਹੀਂ ਹੋਣੀ, ਇਹਨੇ ਫਿਰ ਕੋਈ ਨਾ ਕੋਈ ਨਸ਼ਾ ਪੱਤਾ ਖਾ ਕੇ ਅਤੇ ਸਾਰਾ ਦਿਨ ਹਰ ਲ ਕੀ ਪਤਾ ਇਹ ਰੋਜ਼ ਕਿੰਨੇ ਨਾਰੀਅਲ ਖਾਂਦਾ ਲੋਕਾਂ ਦੇ। ਧਾਰੀਵਾਲ ਲੋਕਾਂ ਦਾ ਗਰੋਹ ਖਾ ਗਏ ਉਹ ਅਮਲੀ, ਅਤੇ ਉਹਨਾਂ ਨੂੰ ਕੱਖ ਵੀ ਨਹੀਂ ਹੋਇਆ, ਅਤੇ ਇਹਨਾਂ ਨੂੰ ਪਤਾ ਨਹੀਂ ਕੀ ਹੋ ਜਾਂਦਾ। ਮਹਾਰਾਜ ਕਹਿੰਦੇ ਨੇ ਦੱਸਣ ਵਾਲੇ ਜਿਹੜੇ ਨੇ ਨਾ, ਗੁਰੂ ਆਸਾ ਦੀ ਵਾਰ 'ਚ ਤੁਸੀਂ ਸੁਣਦੇ ਹੋ, ਮਹਾਰਾਜ ਕਹਿੰਦੇ ਵੱਢੀਏ ਹੱਥ ਦਲਾਲ ਕੇ, ਮੁਸਬੀ ਇਹ ਕਰੇ
ਇਹਨਾਂ ਦਲਾਲਾਂ ਦੇ ਹੱਥ ਵੱਢੇ ਜਾਣਗੇ ਵੀ ਜਿਨ੍ਹਾਂ ਹੱਥਾਂ ਦੇ ਨਾਲ ਲੋਕਾਂ ਕੋਲੋਂ ਪੈਸੇ ਲੈ ਲੈ ਕੇ ਤੇ ਤੁਸੀਂ ਨਾਮ ਨਾਲ ਨਹੀਂ ਜੋੜਿਆ, ਤੁਹਾਂ ਨਾਰੀਅਲ ਸਿਰ ਤੋਂ ਪਰਵਾਹ ਕੇ ਪਾਣੀ 'ਚ ਰੋੜ ਦੇ। ਮਹਾਰਾਜ ਕਹਿੰਦੇ ਨੇ ਇਹਨਾਂ ਨੇ ਆਖਿਆ ਉਹ ਕਰ ਲਓ, ਉੱਧਰ ਨੂੰ ਚੱਲ ਜਾਓ, ਧਾਗਾ ਬੰਨ ਲਓ, ਐਂ ਕਰ ਲਓ। ਇਹ ਜਿਹੜੇ ਦਲਾਲ ਲੋਕ ਬੈਠੇ ਹੋਏ ਨਾ ਵਿੱਚ ਰੱਬ ਤੱਕ ਪਹੁੰਚਾਉਣ ਵਾਸਤੇ, ਇਹਨਾਂ ਦਲਾਲਾਂ ਦੇ ਹੱਥ ਵੱਢੇ ਜਾਣਗੇ ਪਰਮਾਤਮਾ ਦੇ ਘਰ, ਕਿਉਂਕਿ ਅਸਲ ਗੱਲ ਤਾਂ ਦੱਸੀ ਨਹੀਂ। ਸਾਹਿਬ ਗਰੀਬ ਨਵਾਜ ਜੀ ਕਹਿੰਦੇ ਨੇ ਪੰਡਿਤ ਦੂਜੇ ਭਾਏ ਬਰਕਤ ਨਾ ਹੋ ਗਈ। ਰੱਬ ਇੱਕ ਤੇ ਆ ਰੱਬ, ਰੱਬ ਦੇ ਨਾਮ ਤੋਂ ਬਿਨਾਂ ਹੋਰ ਹੋਰ ਗੱਲਾਂ ਜਿਹੜੀਆਂ ਲੋਕਾਂ ਨੂੰ ਸੁਣਾਉਂਦੇ, ਜੇ ਤੁਹਾਡੀ ਕਦੀ ਭੁੱਖ ਨਹੀਂ ਮਿਟਣੀ, ਭੁੱਖੇ ਹੀ ਰਹੋਗੇ, ਕਿਉਂਕਿ ਤੁਸੀਂ ਗਲਤ ਤਰੀਕੇ ਦੇ ਨਾਲ ਲੋਕਾਂ ਕੋਲੋਂ ਪੈਸੇ ਲੈ ਰਹੇ ਨੇ, ਸੱਚ ਨਾਲ ਨਹੀਂ ਜੋੜਦੇ। ਨਾ ਤਨ ਪੱਲੇ ਪਾਈ, ਨਾ ਤੁਹਾਡੀ ਝੋਲੀ ਵਿੱਚ ਜਿਹੜੀ ਠੱਗੀ ਠੋਰੀ ਮਾਰ ਕੇ ਮਾਇਆ ਲੈਂਦੇ, ਜੇ ਇਹ ਵੀ ਨਹੀਂ ਰਹੂਗੀ ਤੇ ਪਰਮਾਤਮਾ ਦਾ ਧਨ ਵੀ ਤੁਹਾਡੇ ਅੰਦਰ ਨਹੀਂ ਰਹੇਗਾ। ਪਰ ਥੱਕੇ ਸੰਤੋਖ ਨਾ ਆਇਓ, ਜਿੰਨਾ ਮਰਜ਼ੀ ਪੜ੍ਹੋ ਮਾਰੇ ਕਹਿੰਦੇ ਤੁਸੀਂ ਪੜ੍ਹ ਤੇ ਇਸ ਕਰਕੇ ਰਹੇ ਜੇ ਵੀ ਕਿਹਨੂੰ ਦੱਸਣਾ ਵੀ ਇਸ ਦਿਨ ਵਿਆਹ ਨਾ ਰੱਖੀ, ਇਸ ਦਿਨ ਚੜ੍ਹਦੇ ਨੂੰ ਨਾ ਜਾਈ, ਇਸ ਦਿਨ ਪੜ੍ਹਾਈ ਤਾਂ ਤੁਹਾਡੀ ਆ ਵਾ, ਨਾਮ ਦੀ ਕਮਾਈ ਵਾਸਤੇ ਤਾਂ ਪੜ੍ਹਾਈ ਹੈ ਹੀ ਨਹੀਂ। ਇਹੋ ਜਿਹੀ ਪੜ੍ਹਾਈਆਂ ਪੜ੍ਹ ਪੜ੍ਹ ਕੇ ਲੋਕੀ ਥੱਕ ਜਾਂਦੇ ਨੇ, ਪੱਲੇ ਕੁਝ ਨਹੀਂ ਪੈਂਦਾ। ਅੰਦਨ ਜਲਤ ਵਹਾਏ, ਰਾਤ ਦਿਨ ਤ੍ਰਿਸ਼ਨਾ ਦੀ ਅੱਗ ਵਿੱਚ ਸੜਦੇ ਰਹਿੰਦੇ ਜੇ, ਫੁਰਨੇ ਤੁਹਾਡੇ ਪੂਰੇ ਨਹੀਂ ਹੁੰਦੇ। ਕੂਕ ਪੁਕਾਰ ਨਾ ਚੁੱਕੇ, ਅੰਦਰ ਦੀ ਜਿਹੜੀ ਕੂਕ ਪੁਕਾਰ ਆ ਨਾ, ਹਾਏ ਹੋਏ ਹੋਰ ਚਾਹੀਦਾ, ਹੋਰ ਚਾਹੀਦਾ। ਮਾਇਆ ਮਨੋ ਨਾ ਵਿਸਰੈ, ਮੰਗੈ ਦਮਾ ਦਮ, ਹਰ ਸਵਾਸ ਜਿਹੜੀਆਂ ਸਲਾਹਾਂ ਹੋ ਰਹੀਆਂ। ਮਹਾਰਾਜ ਕਹਿੰਦੇ ਨੇ ਇਹ ਨਹੀਂ ਮੁੱਕਣਗੀਆਂ, ਏਕ ਸਵਾਨ ਦੋਏ ਸਵਾਨੀ ਨਾਲ ਭਲਕੇ ਭੌਂਕੇ ਸਦਾ ਬਿਆਲ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਮਨਮੁੱਖ ਬੰਦੇ ਦੇ ਲਾਗੇ ਇੱਕ ਕੁੱਤਾ ਅਤੇ ਦੋ ਕੁੱਤੀਆਂ ਹਰ ਵੇਲੇ ਵੱਜੀਆਂ ਨੇ, ਅਜੇ ਇਹ ਮੰਜੀ ਤੋਂ ਉੱਠਿਆ ਨਹੀਂ, ਉਹ ਕੁੱਤਾ ਅਤੇ ਕੁੱਤੀਆਂ ਭੌਂਕਣਾ ਸ਼ੁਰੂ ਕਰ ਦਿੰਦੀਆਂ ਅਤੇ ਸਾਰਾ ਦਿਨ ਭੌਂਕਦੀਆਂ ਰਹਿੰਦੀਆਂ। ਏਕ ਸਵਾਨ, ਸਵਾਨ ਦਾ ਭਾਵ ਕੁੱਤਾ, ਕੁੱਤੇ ਦਾ ਭਾਵ ਇਹਦਾ ਮਨ, ਇਹਦਾ ਮਨ ਇਹਨੂੰ ਚੇਤਾ ਹੀ ਨਹੀਂ ਵੀ ਨਿਤਨੇਮ ਕਰਨਾ ਸੀ ਅਤੇ ਸਲਾਹਾਂ ਕੰਮ ਦੀਆਂ ਲੈ ਪੈਂਦਾ ਕਰਨ ਉੱਠਦਿਆਂ ਸਾਰੀ। ਏਕ ਸਵਾਨ ਦੋਏ ਸਵਾਨੀ ਨਾਲ, ਦੋਏ ਸਵਾਨੀ ਦਾ ਭਾਵ ਆਸਾ ਅਤੇ ਮਨਸਾ, ਦੁਨੀਆਂ ਦੀਆਂ ਆਸਾਂ ਅਤੇ ਮਨ ਦੇ ਫੁਰਨੇ। ਜਿਉਂ ਮਾਰੇ ਕਹਿੰਦੇ ਇੱਕ ਕੁੱਤਾ ਅਤੇ ਦੋ ਕੁੱਤੀਆਂ ਭੌਂਕਣ ਲੱਗਦੀਆਂ, ਜਿੰਨਾ ਚਿਰ ਪਹਿਰ ਰਾਤ ਨੂੰ ਥੱਕ ਟੁੱਟ ਕੇ ਆਣ ਕੇ ਮੰਜੀ 'ਤੇ ਨਹੀਂ ਡਿੱਗ ਜਾਂਦਾ, ਉਹਨਾਂ ਚਿਰ ਉਹ ਬੰਦ ਨਹੀਂ ਹੁੰਦੀਆਂ ਅਤੇ ਇਹ ਉਹਨਾਂ ਨੂੰ ਰਜਾਉਣ ਵਾਸਤੇ ਦੌੜਾ ਫਿਰਦਾ, ਰਾਤ ਦਿਨ ਤੁਰਿਆ ਫਿਰਦਾ। ਕੂਕ ਪੁਕਾਰ ਨਾ ਚੁੱਕਈ, ਮਾਰੇ ਕਹਿੰਦੇ ਉਹ ਮੁੱਕਦੀਆਂ ਨਹੀਂ, ਇਹਦਾ ਭੌਂਕਣਾ ਰਾਤ ਦਿਨ ਚੱਲਦਾ ਰਹਿੰਦਾ ਜੀ। ਇੱਦਾਂ ਸੰਸਾਰ ਵਿੱਚ ਜਾਏ ਤੇ ਫਿਕਰ ਮੁਕਾਉਣ ਵਾਸਤੇ ਵਿਚਾਰਾ ਸੰਗਤ ਵਿੱਚ ਨਹੀਂ ਆਉਂਦਾ ਵੀ ਮੇਰਾ ਕੰਮ ਪਿੱਛੇ ਪੈ ਜਾਂਦਾ, ਤੇ ਫਿਕਰ ਇਹਦੇ ਮੁੱਕਦੇ ਨਹੀਂ, ਉਹ ਸਾਰੀ ਜ਼ਿੰਦਗੀ ਇੱਦਾਂ ਹੀ ਇਹਨੂੰ ਚਿੰਬੜੇ ਰਹਿੰਦੇ ਹਨ। ਨਾਨਕ ਨਾਮ ਵਿਹੁਣਿਆ, ਧੰਨ ਗੁਰੂ ਅਮਰਦਾਸ ਜੀ ਕਹਿੰਦੇ ਸੁਣੋ ਦੁਨੀਆਂ ਦੇ ਲੋਕੋ, ਜਿਹੜੇ ਜਿਹੜੇ ਨਾਮ ਤੋਂ ਸੱਖਣੇ ਰਹਿ ਗਏ, ਜਿਨ੍ਹਾਂ ਜਿਨ੍ਹਾਂ ਨੇ ਸੰਗਤ ਨਾ ਕੀਤੀ, ਮੂੰਹ ਕਾਲੇ ਉੱਠ ਜਾਏ, ਮਾਰੇ ਕਹਿੰਦੇ ਨੇ ਉਹ ਇੱਦਾਂ ਨਮੋਸ਼ੀ ਨਾਲ ਇੱਥੋਂ ਜਾਣਗੇ ਜਿੱਦਾਂ ਕੋਈ ਬਹੁਤ ਵੱਡੀ ਗਲਤੀ ਕਰ ਦੇਵੇ ਅਤੇ ਦੁਨੀਆਂ ਵਿੱਚ ਉਹਦਾ ਮੂੰਹ ਕਾਲਾ ਕਰਕੇ ਸਮਾਜ ਵਿੱਚ ਫੇਰਿਆ ਜਾਵੇ, ਅਤੇ ਉਸ ਵੇਲੇ ਉਹਨੂੰ ਪੁੱਛੋ ਵੀ ਤੇਰੀ ਹਾਲਤ ਕੀ ਆ। ਜਿੰਨੀ ਉਹਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਨਾ, ਮੂੰਹ ਕਾਲੇ ਕੀਤੇ ਹੋਏ ਬੰਦੇ ਦਾ, ਨਾਮ ਤੋਂ ਸੱਖਣੀਆਂ ਰੂਹਾਂ ਜਿਹੜੀਆਂ ਚਲੀਆਂ ਗਈਆਂ, ਅੱਗੇ ਜਾ ਕੇ ਉਹਨਾਂ ਨੂੰ ਏਦਾਂ ਨਮੋਸ਼ੀ ਝੱਲਣੀ ਪਵੇਗੀ। ਕੌੜੇ ਸੱਜਣ ਮੇਲ ਪਿਆਰੇ, ਹਾਂਜੀ ਮੇਲ ਪੰਥ ਦਸਾਏ, ਪਰ ਅਰਦਾਸ ਆ ਹੇ ਵਾਹਿਗੁਰੂ ਜੀ ਤੂੰ ਮੈਨੂੰ ਸਾਧ ਸੰਗਤ ਮੇਲ, ਜਿਨ੍ਹਾਂ ਸਾਧ ਸੰਗਤ ਨੇ ਨਾਮ ਜਪਿਆ ਮੈਂ ਉਹਨਾਂ ਦੀ ਸੰਗਤ ਵਿੱਚ ਰਹਿ ਕੇ ਤੇਰੇ ਮਾਰਗ ਤੇ ਚੱਲਾਂ। ਤੂੰ ਹਰ ਦੱਸੇ ਮਿੱਤੇ ਜਿਸ ਹਉ ਬਲ ਜਾਈ, ਮੈਂ ਉਹਨਾਂ ਗੁਰਮੁਖਾਂ ਤੋਂ ਸਦਕੇ ਜਾਣਾ ਜਿਹੜੇ ਮੈਨੂੰ ਤੇਰੇ ਨਾਲ ਜੋੜਦੇ ਨੇ, ਮੈਨੂੰ ਹੋਰ ਦੂਜਿਆਂ ਤੀਜਿਆਂ ਦੀ ਲੋੜ ਨਹੀਂ ਹੈ। ਸਾਂਝੇ ਤਿੰਨ ਸਿਉਂ ਕਰੇ ਹਰ ਨਾਮ ਤੇ ਆਏ, ਜਿਹੜੇ ਤੇਰਾ ਨਾਮ ਜਪਦੇ ਨੇ ਉਹਨਾਂ ਨਾਲ ਮੇਰੀ ਸਾਂਝ ਬਣਾ ਦੇ, ਉਹਨਾਂ ਵਰਗੇ ਗੁਣ ਮੇਰੇ ਵਿੱਚ ਵੀ ਆ ਜਾਣ। ਹਰ ਸੇਵੀ ਪਿਆਰਾ ਨਿਤ ਸੇਵ ਹਰ ਸੁਖ ਪਾਏ, ਕਿਉਂਕਿ ਪਿਆਰੇ ਨੂੰ ਜਿਨ੍ਹਾਂ ਨੇ ਸੇਵਿਆ ਜਿਨ੍ਹਾਂ ਸਿਮਰਨ ਕੀਤਾ ਸੁੱਖ ਤੇ ਉਹਨਾਂ ਨੂੰ ਮਿਲਦਾ। ਕਿਰਪਾ ਕਰ ਮੈਂ ਤੇਰੇ ਜਪਣ ਵਾਲਿਆਂ ਦੀ ਸੰਗਤ ਵਿੱਚ ਬਵਾਂ। ਬਲਹਾਰੇ ਸਤਿਗੁਰ ਤੇ ਜਨ ਸੋਜੀ ਪਾਏ, ਅੰਤ ਨੂੰ ਫਿਰ ਨਿਚੋੜ ਵਾਲੀ ਗੱਲ ਗੁਰੂ ਅਮਰਦਾਸ ਜੀ ਕਹਿੰਦੇ ਨੇ ਜੇ ਇਹ ਸਭ ਕੁਝ ਚਾਹੀਦਾ ਤਾਂ ਫਿਰ ਗੁਰੂ ਦੇ ਚਰਨੀ ਡਿੱਗੋ, ਗੁਰੂ ਵਰਗਾ ਮਹਾਂਪੁਰਖ ਕੋਈ ਨਹੀਂ, ਗੁਰੂ ਵਰਗਾ ਸੁਖਦਾਤਾ ਕੋਈ ਨਹੀਂ, ਜਿਨ੍ਹਾਂ ਨੇ ਗੁਰੂ ਕੇ ਚਰਨ ਪਕੜੇ ਨੇ ਉਹਨਾਂ ਦੇ ਦੋਵੇਂ ਜਹਾਨ ਸੁਹੇਲੇ ਹੋ ਗਏ ਨੇ। ਸਤਿਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ ਸਭ ਦੀ ਹਾਜ਼ਰੀ ਪ੍ਰਵਾਨ ਹੋਵੇ।
ਭੁੱਲਾ ਚੁੱਕਾਂ ਦੀ ਖਿਮਾ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿ ਭੰਗੁਰ ਪ੍ਰਸਾਦ। ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿ ਭੰਗੁਰ ਪ੍ਰਸਾਦ। ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿ ਭੰਗੁਰ ਪ੍ਰਸਾਦ। ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿ ਭੰਗੁਰ ਪ੍ਰਸਾਦ। ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿ ਭੰਗੁਰ ਪ੍ਰਸਾਦ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ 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 ਜੀ ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ ਵਾਹਿਗੁਰੂ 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 ਜੀ। ਸੰਤ ਜਨਾ ਮਿਲ ਹਰ ਜਸ ਗਾਇਓ। ਸੰਤ ਜਨਾ ਮਿਲ ਹਰ ਜਸ ਗਾਇਓ। ਕੋਟ ਜਨਮ ਕੇ ਦੁੱਖ ਗਵਾਇਓ। ਕੋਟ ਜਨਮ ਕੇ ਦੁੱਖ ਗਵਾਇਓ। ਜੋ ਚਾਹਤ ਸੋਈ ਮਨ ਪਾਇਓ। ਜੋ ਚਾਹਤ ਸੋਈ ਮਨ ਪਾਇਓ। ਕਰ ਕਿਰਪਾ ਹਰ ਨਾਮ ਦਿਵਾਇਓ। ਕਰ ਕਿਰਪਾ ਹਰ ਨਾਮ ਦਿਵਾਇਓ। ਸਰਬ ਸੁਖ ਹਰ ਨਾਮ ਵਡਾਈ। ਸਰਬ ਸੁਖ ਹਰ ਨਾਮ ਵਡਾਈ। ਗੁਰ ਪ੍ਰਸਾਦ ਨਾਨਕ ਮਤ ਪਾਈ। ਗੁਰ ਪ੍ਰਸਾਦ ਨਾਨਕ ਮਤ ਪਾਈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।